ਕਿਸਾਨ ਵੀਰ ਲਾਂਭੇ ਤਾਂ ਨਹੀਂ ਦਿੰਦੇ? ਨਾ ਜੀ ਨਾ, ਕੋਈ ਲਾਂਭਾ ਨਹੀਂ ਦਿੰਦਾ ਜੀ ਤੱਕ। ਬੰਦੇ ਸਾਰੇ ਲੱਗੇ ਪੈਣੇ। ਇਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਘਾਣ ਜੇ ਮਾਰਨ ਹਟ ਜਾਓ, ਕਹਿੰਦਾ ਜੀ ਇੱਕ ਮਿੰਟ ਘਾਣ ਖੜਾ ਤਾ ਮਿੱਤਰੋ, ਕਹਿੰਦਾ ਪੰਜਾਬ ਖੜ ਜੂ। ਕੋਈ ਰੀਪਰ ਚੱਲਦਾ ਤੇ ਮੰਨ ਲਓ ਗਲਾਸ ਇੱਥੇ ਖੜੂ, ਇੱਥੇ ਨਹੀਂ ਉਰੇ ਵੀ ਖੜਾ ਦਾਂਗੇ ਆਪਾਂ ਤਾਂ। ਲਓ ਅਗਲਾ ਕਹਿੰਦਾ ਚਾਹੇ ਇੱਥੇ ਮਾਰ ਲਓ, ਫੜ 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 ਬਾਈ, ਚਾਹੇ ਇੱਥੇ ਮਾਰ ਲਓ, ਚਾਹੇ ਇੱਥੇ ਮਾਰ ਲਓ। ਹੁਣ ਜ਼ਿਮੀਦਾਰ ਭਰਾ ਪਤਾ ਕੀ ਸਾਡੇ ਲਈ ਡਿਮਾਂਡ ਕਰਦੇ ਨੇ ਵੀ ਯਾਰ ਸਾਡੇ 16 ਦੇ ਟਾਇਰ ਨੇ ਵੀਰੇ, ਸਾਰਾ ਮਾਲ ਚੱਕਣਾ ਚਾਹੀਦਾ, ਇਹ ਅਸੀਂ ਵੀਰੇ ਚੱਕਣ ਲਾਏ। ਆਹ ਕਰਾ ਰਹੀਆਂ ਅਸੀਂ, ਮੰਨ ਲਓ ਇਹ ਪਾਉਣੇ ਜੀ ਆਮ ਨਾ, ਆਹ ਪਾ ਦਿੰਦੇ ਪਦਲੀਆਂ। ਫੜ ਲਓ ਬੰਦੇ ਨੂੰ, ਫੜ ਲਓ ਫੜੋ ਬਾਈ, ਬਸ ਬਾਈ ਬਸ, ਜਿੰਨਾ ਮਰਜ਼ੀ ਥੋੜੇ ਮਾਰ ਲਓ ਜੀ, ਆਪਣੀ ਸ਼ਾਫਟ ਇਹ ਮੰਨ ਲਓ ਬੈਟਰੀ ਜਿੱਥੇ ਮਰਜ਼ੀ, ਜਦੋਂ ਜ਼ਿਆਦਾ ਚੱਕੀ ਜਾਂਦੀ ਹੈ ਨਾ ਇੱਥੇ ਕਰੋਸ ਲੱਗ ਜਾਂਦਾ, ਬਾਕੀ ਨਾਲ ਕਰਾਸ ਲੱਗ ਗਿਆ, ਨਾਲ ਦੀ ਨਾਲ ਭੰਨ ਕੇ ਮਾਰਦਾ, ਚਾਹੇ ਵੀਡੀਓ ਸ਼ਾਫਟ ਭੰਨਦੇ, ਚਾਹੇ ਰੀਪਰ ਦਾ ਭੰਨਦੇ, ਚਾਹੇ ਕਰੋਸ ਭੰਨਦੇ, ਇਹ ਆਪਣੀ ਜ਼ਿੰਮੇਵਾਰੀ ਆ। ਜੇ ਚੱਲਦੇ ਦੀ ਰੀਪਰ ਦੀ ਕਈ ਵਾਰ ਜਾਣ ਬੰਦੇ ਤੋਂ ਨਾ ਲਿਫਟ ਚੱਕੀ ਗਈ, ਇਹ ਕਰੋਸ ਆ ਜੀ, ਇਹ ਮੇਨ ਚੀਜ਼ ਆ। ਮੰਨ ਲਓ ਅਗਲਾ ਕਹਿੰਦਾ ਇਹ ਪੈਪ, ਇਹ ਪੈਪ ਨਹੀਂ ਹੈਗਾ ਜੀ, ਇਹ ਮੰਨ ਲਓ ਅਜੇ ਲੋਕਾਂ ਨੂੰ ਤਾਂ ਇਹ ਪਤਾ ਹੀ ਨਹੀਂ ਹੈਗਾ ਵੀ ਇਹ ਕਰੋਸ ਕਾਹਦਾ, ਇਹ ਤਾਂ ਜੀ ਇੰਪੋਰਟਡ ਹੈ। ਅਗਲਾ ਕਹਿੰਦਾ ਅਸੀਂ 3 ਇੰਚੀ ਚਾਸੀ, ਮੇਰੀਆਂ ਚਾਹੇ ਪਿਛਲੀਆਂ ਵੀਡੀਓ ਦੇਖ ਲਓ, ਅੱਜ ਮੈਂ ਚੌਥਾ ਸਾਲ ਆ ਮੈਨੂੰ ਆਹ ਚਾਸੀ ਲਾਉਂਦਾ 3 ਇੰਚੀ, ਇਹੀ ਲੋਕ ਹਜੇ ਹੁਣ ਲਾਉਣ ਲੱਗੇ ਨੇ ਆਪਾਂ, ਇਹ ਚੌਥਾ ਸੀਜ਼ਨ ਹੋ ਗਿਆ ਆਪਾਂ ਨੂੰ ਆਹ ਚਾਸੀ ਲਾਉਣ ਨੂੰ। ਲੋਹੇ ਦੀ ਢਲਾਈ ਦਾ ਗੇਅਰ ਹੈ ਜੀ ਇਹ, ਮੰਨ ਲਓ ਚਾਹੇ ਜਿਵੇਂ ਮਰਜ਼ੀ ਕਿਸਾਨ ਵੀਰ ਜਿੱਥੇ ਮਰਜ਼ੀ ਫਸਾਲੇ, ਟੁੱਟ ਗਿਆ ਤਾਂ ਮੇਰਾ ਜੀ। ਸ਼ਾਫਟਾਂ EN9D ਦੀਆਂ ਸ਼ਾਫਟਾਂ ਨੇ ਜੀ, ਰੋਜ਼ ਰਾਤ ਨੂੰ 12 ਵਜੇ ਦਾਮ ਨਿਕਲਿਆ ਪਿਆ, ਉਹਨਾਂ ਦਾ ਕੋਈ ਪਤਾ ਨੀ ਲੱਗਦਾ, ਉਹਨਾਂ ਦਾ ਕੋਈ ਪਤਾ ਨਹੀਂ। ਮੇਰੀ ਗੱਲ ਸੁਣਾ, ਮੈਂ ਜਲੰਧਰ ਤੋਂ ਬੰਦੇ ਆਏ ਨੇ, ਜਲੰਧਰ ਤੋਂ ਵੀ ਅੱਗੇ, ਹਾਂਜੀ ਲੁਧਿਆਣਾ ਆਉਂਦਾ, ਬਰਨਾਲਾ ਆਉਂਦਾ, ਸੰਗਰੂਰ ਆਉਂਦਾ, ਕਿੰਨਾ ਕੁਛ ਆਉਂਦਾ ਵਰਾ। ਹਾਂ ਰਸਤੇ 'ਚ ਬਹੁਤ ਵਰਕਸ਼ਾਪ ਆਉਂਦੀਆਂ ਨੇ, ਬਹੁਤ ਵੱਡੀਆਂ ਵੱਡੀਆਂ ਫੈਕਟਰੀਆਂ ਆਉਂਦੀਆਂ ਨੇ। ਹਾਂ ਪਰ ਬਈ ਜਿਹਨੂੰ ਆਪਣੀ ਨਾ ਚੀਜ਼ ਪਸੰਦ ਹੈ, ਹਾਂ ਰੀਪਰ, ਮੰਨ ਲਓ ਆਪਣਾ ਰੀਪਰ ਪਸੰਦ ਹੈ, ਉਹੀ ਆਪਣੇ ਲਈ ਪਹੁੰਚੂਗਾ, ਰਸਤੇ 'ਚ ਨਹੀਂ ਕਿਤੇ ਖੜਦਾ। ਠੀਕ ਹੈ, ਕੀ ਕੁਆਲਿਟੀ ਆ, ਕੀ ਕਾਰਨ ਕੀ ਹੈ ਪਸੰਦ ਨੇ ਆਉਂਦੇ ਨੇ? ਇਹ ਪਸੰਦ ਆਉਣ ਦਾ ਮਸਲਾ ਇਹ ਹੈ ਜੀ, ਜੀ ਸਿੱਧਾ ਕਰਿਆ ਰੀਪਰ ਆਓ, ਇਹ ਆਪਣੇ ਕੋਲ ਜੀ 3 ਸਾਈਜ਼ ਬਣਦੇ ਨੇ। ਠੀਕ ਹੈ, 6 ਫੁੱਟ, 6.25 ਤੇ 7 ਫੁੱਟ। ਓਕੇ, 6.25 ਮੰਨ ਲਓ 50 horsepower ਟਰੈਕਟਰ ਤੇ ਚੱਲਦਾ ਜੀ, ਖਿੱਚਦਾ, ਛੋਟਿਆਂ ਵਾਸਤੇ 6 ਫੁੱਟਾ ਕਹਿੰਦੇ ਨੇ ਆਪਾਂ, 35 horsepower ਤੱਕ ਆਪਣਾ ਰੀਪਰ ਚੱਲੂਗਾ ਕਿਸਾਨ। ਉਦੋਂ ਬਾਅਦ ਕਿਹੜੇ 60 horsepower ਦੇ ਟਰੈਕਟਰ ਆ ਗਏ, ਉਹ ਤੇ 7 ਫੁੱਟਾ ਸਾਈਜ਼ ਦੇ ਮਾਰੇ ਜੀ ਬਾਈ ਜੀ, ਫੁੱਲ ਜ਼ਿੰਮੇਵਾਰੀ ਹੋਊਗੀ, ਕੋਈ ਕਹਦੇ ਵੀ ਰੀਪਰ ਭਰਦਾ ਕਰਦਾ ਤਾਂ ਮੈਂ ਬੈਠਾ। ਉਦੋਂ ਬਾਅਦ ਆਪਾਂ ਗੇਅਰ ਦੀ ਗੱਲ ਕਰੀਏ, ਆਪਾਂ ਗੇਅਰ ਆਪਣਾ ਸਪੈਸ਼ਲ ਲਾਉਣੇ ਜੀ ਇਹਦੇ ਉੱਪਰ, ਗੇਅਰ ਦੀ ਗੱਲ ਇਹ ਸਪੈਸ਼ਲ ਆ, ਹਾਂਜੀ ਸਪੈਸ਼ਲ ਹੈ ਆਪਣਾ, ਇਹ ਖੁਦ ਦਾ ਤਿਆਰ ਕਰਾਇਆ ਹੋਇਆ JSB ਦੜਬਾ ਜਗਸੀਰ ਸਿੰਘ ਬਿਲਖੂ ਦੜਬਾ ਜੀ। ਮੈਂ ਕੀ ਕੁਆਲਿਟੀ ਹੈ ਗੇਅਰ ਇਹਦੇ ਵਿੱਚ, ਮੰਨ ਲਓ ਕਿਵੇਂ ਆਪਾਂ ਨੇ ਸ਼ਾਫਟ ਪਾਈ ਹੋਈ ਹੈ ਜੀ, ਹਾਂਜੀ ਸ਼ਾਫਟਾਂ EN9D ਦੀਆਂ ਸ਼ਾਫਟਾਂ ਨੇ ਜੀ, ਓਰੀਜਨਲ, ਹਾਂਜੀ ਓਰੀਜਨਲ ਜੀ, ਡਾਇਮੰਡ ਦੀਆਂ ਕਰਾਰੀਆਂ ਹੋਣਗੀਆਂ, ਡਾਇਮੰਡ ਦੀਆਂ ਕਰਾਰੀਆਂ, ਮਤਲਬ ਡਾਇਮੰਡ ਬਹੁਤ ਵੱਡਾ ਬ੍ਰਾਂਡ ਹੈ ਜੀ, ਉਹਦੀਆਂ ਕਰਾਰੀਆਂ ਹੋਣਗੀਆਂ। SEI ਦੀ ਢਲਾਈ ਹੋਊ, ਲੋਹੇ ਦੀ ਢਲਾਈ ਦਾ ਗੇਅਰ ਹੈ ਜੀ ਇਹ, ਮੰਨ ਲਓ ਚਾਹੇ ਜਿਵੇਂ ਮਰਜ਼ੀ ਕਿਸਾਨ ਵੀਰ ਜਿੱਥੇ ਮਰਜ਼ੀ ਫਸਾਲੇ, ਟੁੱਟ ਗਿਆ ਤਾਂ ਮੇਰਾ ਜੀ। ਹੋਰ ਰੀਪਰਾਂ ਨਾਲ ਆਪਣੇ ਰੀਪਰ ਦੇ ਵਿੱਚ ਇੱਕ ਹੋਰ ਵਰਕ ਹੈ, ਕਿਵੇਂ ਕੋੜੀ ਲਾਉਣੀ ਆ ਅਸੀਂ, ਆਮ ਕੀ ਆ ਹਲਕੀ ਲਾ ਦਿੰਦੇ ਨੇ, ਹਲਕੀ ਲਾ ਦਿੰਦੇ ਆਪਾਂ, ਇਹ ਜੀ 3 ਸੂਤ ਮੋਟੀ ਲਾਉਣੇ ਆ, ਠੀਕ ਹੈ ਜੀ। ਨੰਬਰ 2 ਤੇ ਰੀਪਰ ਆਪਣਾ ਇਹ ਸਾਈਡ ਤੋਂ ਜੀ, ਮੰਨ ਲਓ ਇਹ ਅਸੀਂ ਪਲੇਟ ਬਾਡੀ ਮਾਡਲ ਹੈ ਇਹ, ਠੀਕ ਹੈ ਆਪਣਾ ਨਾ 2 ਮਾਡਲ ਬਣਦੇ ਨੇ, 2 ਇੱਕ ਸਿੰਪਲ ਇੱਕ ਪਲੇਟ ਬਾਡੀ, ਇਹਨੂੰ ਅਸੀਂ ਪਲੇਟ ਬਾਡੀ ਕਹਿੰਦੇ ਜੀ। ਇਹਦਾ ਕੀ ਫਾਇਦਾ ਬਈ ਨਾਲ ਇਹ ਚੀਜ਼ ਦਾ? ਇਹ ਜੀ ਮੰਨ ਲਓ ਕਿਵੇਂ ਅੱਜ ਕੱਲ੍ਹ ਬੇਲਰਾਂ ਦੇ ਬਹੁਤ, ਮੰਨ ਲਓ ਦਿਨ ਰਾਤ ਰੀਪਰ ਚੱਲਦੇ ਨੇ, ਹਾਂਜੀ, ਕਿਹੜੀ ਹਲਕੀ ਚਾਦਰ ਹੈ ਉਹ ਘਾਹ ਜਾਂਦੀ, ਉਹ 'ਚ ਮੋਗੇ ਹੋ ਜਾਂਦੇ ਨੇ, ਸੀਜ਼ਨ ਚੱਲ ਇੱਕ ਸੀਜ਼ਨ ਜੇ ਮੋਗੇ ਹੋ ਜਾਂਦੇ ਨੇ, ਉਹ ਮੈਂ ਰਿਜ਼ਲਟ ਦਿਖਾ ਦਿੰਦਾ, ਆਹ ਦੇਖੋ ਆਹ ਖੜਾ। ਹਾਂ ਲੈ ਵੀ ਸੱਜਣੋ,
ਹੁਣ ਜੁੜੇ ਰਹੋ ਵੀਡੀਓ ਕਿਸਾਨ ਵੀਰ ਸ਼ੇਅਰ ਕਰ ਦਿਓ, ਅੱਜ ਤੁਹਾਡੇ ਸ਼ੱਕ ਕੱਢ ਦਾਂਗੇ। ਇਸ ਤਰ੍ਹਾਂ ਜੀ ਮੰਨ ਲਓ ਘਾਹ ਜਾਂਦੇ ਇੱਕ ਸੀਜ਼ਨ ਚੱਲਿਆ ਹੈ ਜੀ ਰਿਪਰ, ਇੱਕ ਸੀਜ਼ਨ 'ਚ ਮੋਗੇ ਨਿਕਲ ਗਏ, ਠੀਕ ਹੈ, ਇਹੀ ਅਸੀਂ ਧਿਆਨ 'ਚ ਰੱਖ ਕੇ ਮੰਨ ਲਓ ਅਸੀਂ ਇਹ ਪਲੇਟ ਬੋਡੀ ਮਾਡਲ ਬਣਾਇਆ, ਪਲੇਟ ਦਾ ਕੰਮ। ਹਾਂਜੀ ਹਾਂ, ਬਾਕੀ ਆਪਾਂ ਤੁਹਾਨੂੰ ਤਾਂ ਖੜਾ ਕਰਿਓ। ਇਹ ਜੀ ਆਪਾਂ ਕਿਹੜੇ ਇਹਦਾ ਪੱਲਾ ਬਣਾਇਆ ਹੋਇਆ, ਇਹ 5 mm ਦਾ, ਹਾਂ ਮੋਟਾ, ਕਹਿਣ ਦਾ ਭਾਵ ਇਹ 5 mm ਬਹੁਤ ਮੋਟਾ ਹੁੰਦਾ, ਬਹੁਤ ਮੋਟਾ ਜੀ। ਨੰਬਰ 2 ਦੇ ਇਹਦੇ ਵਿੱਚ ਜੋੜ ਨਹੀਂ ਹੈਗੇ ਜੀ, ਸਿਰੇ ਤੋਂ ਸਿਰੇ ਤੱਕ ਗੱਲਾਂ ਦੀ ਸੋਹਣਾ ਬਣਾਣੀ, ਹਾਂ ਗਲੂ ਵੀ ਨਹੀਂ, ਕਿਵੇਂ ਆ ਪਹਿਲਾਂ ਵਾਲਾ ਮਾਡਲ ਆ ਗਿਆ। ਹਾਂ ਇਹ ਜੀ ਮੰਨ ਲਓ ਇੱਥੇ ਜਦੋਂ ਇਹਨੇ ਮਿੱਟੀ ਚੱਲਣਾ ਹੈ, ਇਹਨੇ ਬਿਲਕੁਲ ਮਿੱਟੀ ਚੱਲਣਾ ਹੈ ਹਰ ਵਕਤ। ਇਹਦੇ ਇਹ ਆਮ ਮਿਸਤਰੀ ਕੀ ਕਰਦੇ ਨੇ, ਪਤਲੀ ਚਾਦਰ ਆਉਂਦੇ ਨੇ, ਆਹ ਕਿੰਨਾ ਹੀ ਲੱਗਦਾ, ਆਹ ਦੇਖੋ ਇਹਨੂੰ ਤੁਹਾਨੂੰ ਦਿਖਾ ਦਾਂ, ਖੜਕਦੀਆਂ ਨਾ ਜਮੀ ਇਹ ਟੀਨ ਵਰਗੀਆਂ ਚਾਹੁੰਦੇ, 14 ਇਹਦੀ ਚਾਦਰ ਕਹਿੰਦੇ ਅਸੀਂ, ਮਾਰੇ ਉੱਤੇ ਡੈਲ ਬਾਜ ਕਰੂ, ਇਹ ਆਪਣਾ ਠੋਸ ਆਵਾਜ਼ ਕਰੂਗਾ ਜੀ। ਇਹਦੇ ਥੱਲੇ ਕਹਿ ਦਿੰਦਾ ਅਸੀਂ ਪੱਤੀ ਲਾਈ ਹੈ ਜੀ ਬਾਈ, ਅਸੀਂ ਨਾ ਪੱਤੀ ਇਹੋ ਜਿਹੇ ਹਿਸਾਬ ਨਾਲ ਲਾਉਂਦੇ ਹਾਂ, ਨਾਲੇ ਤਾਂ ਸਾਡੇ ਪੱਤੀ ਦੇ ਵਿੱਚ ਟੱਕਰ ਨਹੀਂ ਹੋਊਗੀ, ਆਹ ਦੇਖੋ ਹਾਂ ਮੂਹਰੋਂ ਪਲੇਨ ਮਿਲੂਗਾ ਜੀ ਤੁਹਾਨੂੰ ਜੀ, ਮੂਹਰੋਂ ਪਲੇਨ ਮਿਲੂ, ਨਾਲੇ ਤਾਂ ਥੱਲੇ ਪੱਤੀ ਲੱਗੀ ਹੋਈ ਦੇਖੋ ਜੀ, ਹਾਂ ਨਾਲੇ ਮੂਹਰੇ ਟੱਕਰ ਨਹੀਂ ਹੈਗੀ, ਕੋਈ ਟੱਕਰ ਨਹੀਂ। ਮੰਨ ਲਓ ਅੱਗੇ ਕੀ ਹੁੰਦਾ ਜੀ, ਮੂਹਰੇ ਲਾ ਦਿੰਦੇ ਤੇ ਉੱਪਰ ਦੀ ਚਾੜ ਦਿੰਦੇ ਨੇ, ਉਹ ਮੂਹਰੇ ਮਾਲ ਲਾ ਕੇ ਨਾਲ ਤੁਰ ਪਾਉਂਦਾ ਇਕੱਠੀ ਕੁਛ ਹੀ ਜਾਂਦਾ, ਜਿਵੇਂ ਕਿ ਆਹ ਰੀਪਰਾਂ ਦੇ ਲੱਗੀ ਹੋਈ ਹੈ ਪੁਰਾਣੇ ਦੇ ਕਹਿ ਲਓ। ਇੱਕ ਨੰਬਰ 2 ਦੇ ਆਪਣਾ ਜੀ ਇਹ ਰੀਪਰ ਚੱਲਦਾ ਵਿੱਚ ਇੱਟ ਬੱਟੇ ਸਭ ਕੁਛ ਆਉਣਾ, ਹਾਂ ਵਿੱਚ ਪੱਥਰ ਵੀ ਆਉਣਗੇ, ਐਂਗਲ ਪੱਤੀ ਵੀ ਆ ਜਾਂਦੀ ਹੈ, ਠੀਕ ਹੈ, ਇਹਦੇ ਵਿੱਚ ਆਪਣੇ ਰੀਪਰ ਦੇ ਵਿੱਚ ਐਂਗਲ ਪੱਤੀ ਬੱਜੂ, ਚਾਦਰ ਆਪਣੀ ਪਾਟੂ ਨਹੀਂ, ਰੋੜਿਆਂ ਨਾਲ ਵੀ ਨਹੀਂ ਪੜਦੀ, ਕਿਵੇਂ ਹੁਣ ਆਮ ਰੋੜੇ ਵੱਜੇ ਜਾਂਦੇ, ਆਹ ਚਾਦਰ ਦੇਖੋ ਇਹਦੇ, ਆਹ ਹਾਲ ਹੋ ਜਾਂਦਾ ਲੋਕਾਂ ਦੇ ਰੀਪਰਾਂ ਦਾ, ਜ਼ੂਮ ਕਰਦੇ ਮੜਾ ਜਾ, ਆਹ ਰੀਪਰ ਮੈਨੂੰ ਲੱਗਦਾ ਇਹਦਾ ਰੋੜੇ ਤੇ ਉਹੀ ਬੱਟਾਂ ਤੋਂ ਡੋਲਤੀ ਹੋ ਗਈ ਉਹ ਚੀਜ਼, ਹਾਂ ਜੀ ਹਾਂ, ਮੰਨ ਲਓ ਅਗਲਾ ਹਲਕੀ ਚਾਦਰ ਦਾ ਇਹ ਰਿਜ਼ਲਟ ਨਿਕਲਦਾ, ਠੀਕ ਹੈ, ਇਹ ਦੇਖਾ ਬਾਈ ਕਿੰਨਾ ਕੁ ਨਹੀਂ ਹੁੰਦਾ ਮਾਲ ਆਹ ਚੀਜ਼ 'ਚ, ਇਹ ਮੰਨ ਲਓ ਜੀ ਕਿਵੇਂ ਉਰੇ ਅੱਗੇ ਟੱਕਰ ਲੱਗ ਜਾਂਦੀ ਤੀ, ਹਾਂ ਹਾਂ, ਇਹ ਹੁਣ ਅਸੀਂ ਪਲੇਨ ਕਰਤੀ ਉਰੋਂ, ਠੀਕ ਹੈ, ਜਿਹੜੀ ਥੱਲੇ ਵਾਲੀ ਪੱਤੀ ਦੀ ਜਿਹੜੀ ਉਰੇ ਆ ਕੇ ਮੁੱਕਦੀ ਤੀ, ਉਹ ਮੂਹਰੇ ਮੰਨ ਲਓ ਟੱਕਰ ਬਣ ਜਾਂਦੀ ਤੀ, ਠੀਕ ਹੈ, ਟੱਕਰ ਮੂਹਰੇ ਮਾਲ ਲੈ ਕੇ ਤੁਰ ਪਾਉਂਦੇ, ਰੁੱਗ ਲੱਗ ਜਾਂਦੀ ਮੂਹਰੇ, ਆਪਦੀ ਟੈਕਨੋਲੋਜੀ ਮੁੰਡਿਆਂ ਦੀ, ਹਾਂਜੀ ਹਾਂ, ਹੁਣ ਇਹ ਪਲੇਨ ਕਰਤੀ ਆਪਾਂ ਨੇ, ਠੀਕ ਹੈ ਬਾਈ, ਜਿੰਨਾ ਵੀ ਮਾਲ ਆਊ ਇਹ ਥੱਲੇ ਲੰਘੂਗਾ, ਉਹ ਆਪਾਂ ਦਿਖਾ ਵੀ ਦਿੰਦੇ ਹਾਂ, ਆਹ ਰੀਪਰਾਂ ਦੇ ਆਮ ਮੂਹਰੇ ਦਿਖਾ ਦਿੰਦੇ ਜੀ, ਉਹ ਪਿਆ, ਹਾਂਜੀ ਹਾਂ, ਇਹ ਦੇਖ ਕਿਵੇਂ ਆਮ ਰੀਪਰ ਦੇ ਥੱਲੇ ਪੱਤੀ ਲਾਉਂਦਾ ਅਗਲਾ, ਇੱਕ ਤਾਂ ਰੀਪਰ ਐਵੇਂ ਬਣਾਉਂਦੇ ਨੇ, ਆਹ ਐਂਗਲ ਦਾ ਫਰੇਮ ਬਣਾ ਕੇ ਵਿੱਚ ਚਾਦਰ ਪਾਉਂਦੇ ਨੇ, ਆਹ ਦੇਖੋ ਉਰੇ ਖੜੇ ਦੀ ਜਰ ਪੈਣ ਲੱਗੀ, ਗਾਹਾਂ ਦਾ ਇਹਦੇ ਕੀ ਬਣਨਾ ਪਤਾ ਨਹੀਂ, ਆਹ ਦੇਖੋ ਜੀ ਐਂ ਪੱਤੀ ਲਾਉਂਦੇ ਨੇ ਮੂਹਰੇ, ਠੀਕ ਹੈ, ਐਂ ਟੱਕਰ ਬਣ ਗਈ, ਇਹਦੇ ਮੂਹਰੇ ਨਾ ਮਾਲ ਤੁਰ ਪਾਉਂਦਾ, ਇਹ ਬਈ ਤੁਸੀਂ ਦਿਖਾਉਣ ਖਾਤਰ ਹੀ ਰੱਖਿਆ ਹੋਇਆ ਚੀਜ਼, ਇਹ ਜੀ ਅਸੀਂ ਪਹਿਲਾਂ ਐਵੇਂ ਦੀ ਬਣਾਇਆ ਕਰਦੇ, ਹੁਣ ਇਸ ਵਾਰ ਆਪਾਂ ਸੁਧਾਰ ਕਰਤਾ, ਬਿਲਕੁਲ ਖਤਮ ਕਰਤੀ, ਇਹ ਕਿਹੜੀ ਕੰਪਲੇਂਟ ਹੁੰਦੀ ਆ ਇਹ ਸੀਜ਼ਨ, ਆਪਾਂ ਵੀਰਾਂ ਦੀ ਤਾਂ ਉਹੀ ਨੇ, ਹਾਂਜੀ ਹਾਂ, ਉਹ ਆਪਾਂ ਉਹੀ ਪੀਸ ਦੇਣਾ ਕਿ ਜਿਹੜਾ ਵੀ ਕੋਈ ਕਿਸਾਨ ਵੀਰ ਆ, ਮਟੀਰੀਅਲ ਪਿਆ ਜਿਹੜਾ ਇਹਦਾ, ਹਨਾ, ਹਾਂਜੀ ਹਾਂ, ਰੀਪਰ ਦਾ ਆਹ ਪਈਆਂ ਨੇ ਪੱਤੀਆਂ, ਬਾਕੀ ਤੁਹਾਨੂੰ ਮੈਂ ਇੱਕ ਗੱਲ ਹੋਰ ਕਹੀ ਦੀ ਜੀ, ਆਪਣਾ ਇੱਕ ਨਾ ਆਪਣੇ ਰੀਪਰ ਦੇ ਵਿੱਚ ਬਹੁਤ ਵੱਡੀ ਖਾਸੀਅਤ ਹੈ, ਹਾਂਜੀ ਹਾਂਜੀ, ਚੱਲਦੇ ਰੀਪਰ ਦੀ ਆਪਾਂ ਸਿਰੇ ਲਿਵੜ ਚੱਕ ਦੋ, ਆਪਣਾ ਰੀਪਰ ਕੋਈ ਨੁਕਸਾਨ ਨਹੀਂ ਕਰੂਗਾ, ਭੱਜੇ ਜਾਂਦੇ ਦੀ ਭੱਜੇ ਜਾਂਦੇ ਨੇ, ਕਿਵੇਂ ਆਪਾਂ ਕਰਚੇ ਵੱਢ ਰਹੇ ਹਾਂ ਜੀ, ਕੋਈ ਬੱਟ ਟਪਾਉਣੀ ਹੈ, ਅੱਜ ਕੱਲ੍ਹ ਐਡੇ ਐਡੀਆਂ ਬੱਟਾਂ ਨੇ ਟੁੱਪੜਿਆ ਹੋਏ, ਆਪਣੇ ਚੱਲਦੇ ਦੀ ਮੰਨ ਲਓ ਕੇਅਰ ਕੱਢਣ ਦੀ ਪੁਲੀਆ ਦੀ ਲੋੜ ਨਹੀਂ, ਲਿਫਟ ਜਿੰਨੀ ਮਰਜ਼ੀ ਸਿਰੇ ਚੱਕ, ਜਿਵੇਂ ਮਰਜ਼ੀ ਟਪਾ ਲਓ, ਕ੍ਰੋਸ ਤੋੜੂਗਾ ਨਹੀਂ ਜੀ, ਇਹ ਪੂਰੀ ਜ਼ਿੰਮੇਵਾਰੀ ਹੈ ਜੀ, ਬਾਕੀ ਆਪਾਂ ਇਹਦਾ ਟ੍ਰਾਇਲ ਵੀ ਦਿਖਾ ਦਿੰਦੇ ਹਾਂ, ਮਜ਼ਬੂਤ ਆ, ਚਲੋ ਵੀ ਚੱਕਦੇ ਆਹ ਰੀਪਰਾਂ 'ਚ ਕੀ ਹੁੰਦਾ ਜੀ, ਮੰਨ ਲਓ ਜਦੋਂ ਜ਼ਿਆਦਾ ਚੱਕੀ ਜਾਂਦੀ ਹੈ ਨਾ, ਹਾਂ ਇੱਥੇ ਕ੍ਰੋਸ ਲੱਗ ਜਾਂਦਾ, ਹਾਂ ਬਾਡੀ ਨਾਲ ਕ੍ਰੋਸ ਲੱਗ ਜਾਂਦਾ, ਨਾਲ ਦੀ ਨਾਲ ਭੰਨ ਕੇ ਮਾਰਦਾ, ਚਾਹੇ ਪੀਡੀਓ ਸ਼ਾਫਟ ਭੰਨਦੇ, ਚਾਹੇ ਰੀਪਰ ਦਾ ਭੰਨਦੇ, ਚਾਹੇ ਕ੍ਰੋਸ ਭੰਨਦੇ ਭੰਨਦੇ, ਇਹ ਆਪਣੀ ਜ਼ਿੰਮੇਵਾਰੀ ਆ, ਜੇ ਚੱਲਦੇ ਦੀ ਰੀਪਰ ਦੀ ਕਈ ਵਾਰ ਜਾਣ ਬੰਦੇ ਤੋਂ ਨਾ ਲਿਫਟ ਚੱਕੀ ਗਈ, ਚਾਹੇ ਕੋਈ ਇਹ ਤੋਂ ਖਰਚੇ ਬਣਾ ਲਓ ਤਾਂ ਵੀ ਆਪਣਾ ਰੀਪਰ ਨੁਕਸਾਨ ਨਹੀਂ ਕਰੂ, ਫੁੱਲ ਜ਼ਿੰਮੇਵਾਰੀ, ਇੱਕ ਆਪਣੀ ਐਕੂਰੇਸੀ ਬਹੁਤ ਹੈ ਜਿਹਦੇ ਵਿੱਚ ਕਿਹੜੀ ਆਪਾਂ ਭੂਮੀਰੀ ਬਣਾਉਂਦੇ ਹਾਂ, ਕੀ ਸਮਝਦੇ, ਪੂਰੀ ਮਤਲਬ ਆਪਾਂ ਬੈਲੈਂਸ ਕੱਢ ਕੇ ਬਣਾਉਂਦੇ ਹਾਂ, ਆਪਣਾ ਰੀਪਰ ਧੜ ਕੂੜੀ ਜੀ, ਉਹ ਆਪਾਂ ਸਾਫ਼ ਕਰ ਦਾਂਗੇ ਚਾਰੇ ਪਾਸੇ ਲੇਬਲ, ਲੈ ਆਹ ਵੀ ਚੱਕ ਲਓ, ਚਲਾ ਦੇ ਮਾੜਾ ਜਿਹਾ, ਆਹ ਦੇਖੋ ਜੀ ਰੀਪਰ ਚੱਲਦਾ, ਅਤੇ ਮੰਨ ਲਓ ਗਲਾਸ ਇੱਥੇ ਖੜੂ, ਇੱਥੇ ਨਹੀਂ ਉਰੇ ਵੀ ਖੜਾ ਦਾਂਗੇ ਆਪਾਂ ਤਾਂ,
ਲਓ ਅਗਲਾ ਕਹਿੰਦਾ ਮੰਨ ਲਓ ਬਰੀਜਰ ਦੇ ਵੀ ਧਰ ਕੇ ਇੱਦੂ ਛੋਟੀ ਚੀਜ਼ ਕੋਈ ਨਹੀਂ ਹੋ ਸਕਦੀ। ਲੈ ਫੁੱਲ ਤਕੜਾ ਕੰਮ ਆ ਬਈ ਆ ਪਿਆ ਗਲਾਸ ਉੱਤੇ ਇਹਦਾ ਯਾਰ ਪੂਰਾ ਜੀ ਬੈਲੈਂਸ ਕੱਢ ਕੇ ਬਣਾਈ ਫੇਲ ਕਰਨਗੇ ਬੰਦੇ ਇਹਦਾ ਤਾਂ ਬੈਂਚ ਮਾਰਸੀ ਨੂੰ ਫੇਲ ਕਰੋਗੇ ਬਈ ਹੈ ਯਾਰ ਇੰਨੀ ਟੈਕਨੋਲੋਜੀ ਕਿਉਂ ਮੇਨ ਰੱਖੀ ਹੈ ਬਈ ਲੋਕਾਂ ਕੋਲ ਬਈ ਵੱਡੇ ਵੱਡੇ ਟਰੈਕਟਰ ਨੇ ਮੰਨ ਲਓ ਜਦੋਂ ਇਹ ਵਾਈਬ੍ਰੇਸ਼ਨ ਕਰੂਗਾ ਨਾ ਇਹਦਾ ਤੋੜ ਭੰਨ ਕਰੂਗਾ ਜਦੋਂ ਇਹ ਮੰਨ ਲਓ ਅਗਲਾ ਸਿਰੇ ਰੇਸ ਹੁੰਦੀ ਹੈ ਟਰੈਕਟਰ ਦੀ ਅਗਲਾ ਪਿੱਛੇ ਨਹੀਂ ਦੇਖਦਾ ਅੱਗੇ ਹੀ ਦੇਖਦਾ ਇਹਦੇ ਕਰਕੇ ਜੀ ਅਸੀਂ ਇਹਦਾ ਬੈਲੈਂਸ ਕੱਢ ਕੇ ਪੂਰਾ ਹੈਵੀ ਰੀਪਰ ਬਣਾਉਂਦੇ ਆ ਗੇਅਰ ਦੀ ਸ਼ਿਫਟ ਤਾਂ ਬਈ ਬਹੁਤ ਹੋ ਗਈ ਹੈ ਨਾ ਹਾਂਜੀ ਦੱਸ ਲਓਗੇ ਨਾ ਹੋਰ ਹਾਂਜੀ ਬਾਈ ਜੀ ਪਤਾ ਕੀ ਹੈ ਇਕੱਲੇ ਗੇਅਰ ਦੇ ਸਿਰ ਤੇ ਵੀ ਨਹੀਂ ਰੀਪਰ ਚੱਲਦਾ ਹੈਗਾ ਗੇਅਰ ਤਾਂ ਆਪਣਾ ਪਾਵਰਫੁਲ ਹੈਗੀ ਹੈਗਾ ਮੰਨ ਲਓ ਇਕੱਲੇ ਗੇਅਰ ਦੇ ਸਿਰ ਤੇ ਕਿਵੇਂ ਚੱਲ ਬਾਡੀ ਦੇ ਵਿੱਚ ਵੀ ਦਮ ਆਉਣਾ ਜ਼ਰੂਰੀ ਹੈ ਮੰਨ ਲਓ ਜੇ ਬਾਡੀ 'ਚ ਦਮ ਨਹੀਂ ਹੋਊ ਉਹ ਮੋਗੇ ਨਿਕਲਣਗੇ ਉਹ ਹਲ ਹੋਣਗੇ ਫਿਰ ਲੋਕਾਂ ਦੇ ਮੰਨ ਲਓ ਪਤਾ ਕਿਹੜੇ ਬੇ ਅੱਜ ਕੱਲ੍ਹ ਵੀਰੇ ਹਰੇਕ ਦੀ ਹੱਕ ਦੀ ਕਮਾਈ ਹੈ ਯਾਰ ਹਰਾਮ ਦੀ ਕਮਾਈ ਕੋਈ ਨਹੀਂ ਕਰਦਾ ਅਸੀਂ ਤਾਂ ਇਹ ਸੋਚ ਰੱਖਦੇ ਹਾਂ ਵੀ ਜਿਹੜਾ ਬੰਦਾ ਸਾਡੇ ਕੋਲ ਆਉਂਦਾ ਹੈ ਅਗਲਾ ਪੈਸੇ ਲਾਵੇ ਤੇ ਚੀਜ਼ ਵਧੀਆ ਲੈ ਕੇ ਜਾਵੇ ਠੀਕ ਹੈ ਬਾਕੀ ਤੁਹਾਨੂੰ ਇੱਕ ਮੈਂ ਹੋਰ ਦੱਸਦਾ ਜੀ ਬਾਈ ਜਦੋਂ ਰੀਪਰ ਚੱਲਦਾ ਆਪਣਾ ਜੀ ਬਾਈ ਸਾਰਿਆਂ ਨੂੰ ਵੱਧਾ ਸ਼ਾਫਟ ਦੇ ਲੋਡ ਆਉਂਦਾ ਸਾਨੂੰ ਮੈਂ ਟੈਸਟ ਕਰਾਉਣਾ ਵੀ ਇਹਦੀ ਪਾਵਰ ਕਿੰਨੀ ਹੈ ਜਦੋਂ ਨਾ ਯਾਰ ਮੰਨ ਲਓ ਅਗਲਾ ਕਹਿੰਦਾ ਇੱਟਾਂ 'ਚ ਚਲਾ ਲਓ ਫਲਾਣਾ ਚਲਾ ਲਓ ਆਪਣਾ ਮੰਨ ਲਓ ਸਾਰਿਆਂ ਨੂੰ ਵੱਧ ਚਾਹੇ ਬੱਟ 'ਚ ਫਸਾ ਲਓ ਚਾਹੇ ਜਿੱਥੇ ਮਰਜ਼ੀ ਫਸਾ ਲਓ ਸਾਰਿਆਂ ਨੂੰ ਵੱਧ ਕੇ ਲੋਡ ਕੀ ਆਊਗਾ ਸ਼ਾਫਟ ਦੇ ਇੱਥੇ ਇਹ ਮੈਂ ਤੁਹਾਨੂੰ ਟੈਸਟ ਕਰਾ ਦੇਣਾ ਜਿੱਥੇ ਮਰਜ਼ੀ ਫਸਾ ਲਓ ਜਿੱਥੇ ਮਰਜ਼ੀ ਡਾਲੋ ਉਦੋਂ ਬਾਅਦ ਜੀ ਇਹ ਆਪਾਂ ਇੱਕ ਟੈਂਪਰ ਕਰਾ ਦਈਏ ਇਹ ਇੰਨੀ ਸ਼ਾਫਟ ਇਹ ਟੈਂਪਰ ਹੈ ਠੀਕ ਹੈ ਪਹਿਲਾਂ ਕੀਤੀ ਇਹਦੇ ਵਿੱਚ ਕਿਵੇਂ ਕਾਟਰ ਬਣਾ ਇਧਰੋਂ ਨਟ ਲੂਜ ਹੋ ਗਿਆ ਤੇ ਮੰਨ ਲਓ ਇਹ ਢਿੱਲਾ ਹੋ ਜਾਂਦਾ ਦੀਗਾ ਇਹ ਵੱਢ ਜਾਂਦੀ ਨਹੀਂ ਸ਼ਾਫਟ ਹੁਣ ਮੰਨ ਲਓ ਆਪਣੀ ਇਹ ਸ਼ਾਫਟ ਇੰਨੀ ਟੈਂਪਰ ਹੈ ਵੜੂ ਵੀ ਨਹੀਂ ਇਹਦੀ ਪੂਰੀ ਜ਼ਿੰਮੇਵਾਰੀ ਹੈ ਜੇ ਨੜ ਵੀ ਢਿੱਲਾ ਹੋ ਗਿਆ ਸਾਹ ਦੇ ਜੂ ਪਰ ਇਹ ਕਟੂ ਨਹੀਂ ਜੀ ਇੰਨੀ ਮੰਨ ਲਓ ਟੈਂਪਰ ਕਰਤੀ ਹੈ ਆਪਾਂ ਚੱਕੋ ਵੀ ਇਹ ਵੀ ਕਰਤਾ ਹਾਂਜੀ ਬਾਕੀ ਇਹ ਆਪਣਾ ਟੇਪਰ ਆ ਜੀ ਹੁਣ ਇਹਨੂੰ ਤੁਸੀਂ ਕੱਢ ਨਹੀਂ ਸਕਦੇ ਜਿੰਨਾ ਮਰਜ਼ੀ ਜ਼ੋਰ ਲਾ ਲਓ ਇੰਨੀ ਪਾਵਰ ਹੈ ਜੀ ਇਹ 'ਚ ਜਰ ਬਾਈ ਜਮੀ ਜੰਦੇ ਲਾ ਰੱਖਣੇ ਕੱਲੀ ਕੱਲੀ ਚੀਜ਼ ਦਾ ਧਿਆਨ ਮੇਨ ਰੱਖਿਆ ਬਾਈ ਹਾਂ ਇਹੀ ਮੇਨ ਚੀਜ਼ ਆ ਇਹੀ ਮੇਨ ਚੀਜ਼ ਆ ਜੀ ਆ ਵੀ ਚੀਜ਼ ਮੇਨ ਥੋੜੀ ਮੇਨ ਆ ਵੀ ਤੁਸੀਂ ਮੈਂ ਕੱਢਤਾ ਵਾ ਇਹ ਵੀ ਮੇਨ ਆ ਜੀ ਇਹ ਮੰਨ ਲਓ ਇਹ ਬਿਲਡਰ ਤੇ ਦਿਨ ਰਾਤ ਚੱਲਣ ਕਰਕੇ ਮੋਗਾ ਨਹੀਂ ਇਹਦੇ ਵਿੱਚ ਨਿਕਲੂ ਆਪਣੇ ਰੀਪਰ ਦੇ ਵਿੱਚ ਅਗਲਾ ਨਾ ਉਰੇ ਹਲਕਾ ਮਾਲ ਲਾਉਂਦਾ ਆਪਣੇ ਜਿੱਥੇ ਮਰਜ਼ੀ ਥੋੜਾ ਮਾਰ ਲਓ ਚਾਹੇ ਤੁਸੀਂ ਮਾਰ ਲਓ ਮੈਂ ਮਾਰ ਦੇਣਾ ਇੱਥੇ ਮਾਰ ਲਓ ਚਾਹੇ ਇਹ ਤੇ ਮਾਰ ਲਓ ਫੜ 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 ਬਾਈ ਚਾਹੇ ਇੱਥੇ ਮਾਰ ਲਓ ਚਾਹੇ ਇੱਥੇ ਮਾਰ ਲਓ ਬਾਈ ਜੀ ਜਿੱਥੇ ਮਰਜ਼ੀ ਆਪਣੇ ਥੋੜਾ ਮਾਰ ਲਓ ਹਰੇਕ ਚੀਜ਼ ਪਾਵਰਫੁਲ ਲਾਈ ਹੋਈ ਹੈ ਅੱਜ ਕੱਲ੍ਹ ਟਰੈਕਟਰ ਬਹੁਤ ਵੱਡੇ ਨੇ ਮਰੋੜ ਕੇ ਧਰ ਦਿੰਦੇ ਨੇ ਮਾੜੀਆਂ ਚੀਜ਼ਾਂ ਨੂੰ ਬਾਈ ਮੈਨੂੰ ਇੱਕ ਗੱਲ ਦੱਸ ਮੈਂ ਤੈਨੂੰ ਪੁੱਛਦਾ ਇੰਨੇ ਵੇਟ 'ਚ ਆਹ ਤਾਂ ਬਣਾਉਂਦੇ ਨੇ ਰੀਪਰ ਠੀਕ ਹੈ ਲੋਹੇ ਦੀ ਵੀ ਕੁਆਲਿਟੀ ਆ ਲੋਹੇ ਦੀ ਵੀਰੇ ISI ਮਾਰ ਕੇ ਤਾਂ ਸਾਰਾ ਲੋਹਾ ਲੱਗਿਆ ਹੋਇਆ ਟਾਟਾ ਦੀ ਚਾਦਰ ਲਾਉਂਦੇ ਆ ਸਾਈਡ ਵਾਲੀ ਚਾਦਰ ਕਵਾਇਲ ਦੀ ਲੱਗਦੀ ਹੈ ਜੀ ਇਹ ਸ਼ੀਟ ਹੁੰਦੀ ਹੈ ਹਾਂ ਮੰਨ ਲਓ ਇਹਨੂੰ ਪਲੇਟ ਕਹਿੰਦੇ ਹੁੰਦੇ ਨੇ ਇਹ ਮੰਨ ਲਓ ਮਾੜੇ ਮਟੀਰੀਅਲ ਲਾਉਣਾ ਤਾਂ ਚੱਲੇ ਦੀ ਨਹੀਂ ਇਹ ਤਾਂ ਹਾਈ ਕੁਆਲਿਟੀ ਮਟੀਰੀਅਲ ਨਾਲ ਹੀ ਚੱਲੂਗਾ ਥੋੜੇ ਨਹੀਂ ਚੱਲਣੇ ਥੋੜਾ ਚੱਲਦੀ ਨਹੀਂ ਉਹ ਤੁਸੀਂ ਐਂ ਲਾ ਲਓ ਆਹ ਸਾਡੀ ਆਹ ਵੀ ਥੋੜਾ ਚੱਲੂ ਸਾਈਡ ਵੀ ਚੱਲੂ ਗੇਅਰ ਵੀ ਥੋੜਾ ਚੱਲੂ ਮੰਨ ਲਓ ਕਾਣ ਦਾ ਇਕੱਲਾ ਕਾਣ ਨਹੀਂ ਹੈਗਾ ਜੀ ਇਹ ਮੈਂ ਤੁਹਾਨੂੰ ਤਾਂ ਦਿਖਾਇਆ ਵੀ ਇਹ ਜਦੋਂ ਚੱਲਦਾ ਹੈ ਇਹ ਬਹੁਤ ਧੱਕਾ ਹੁੰਦਾ ਰੀਪਰ ਨਾਲ ਧੱਕਾ ਹੁੰਦਾ ਇਹ ਧੱਕਾ ਤਾਂ ਤੁਹਾਨੂੰ ਇਹ ਕਰਕੇ ਦਿਖਾਇਆ ਵੀ ਇਹਦੇ ਨਾਲ ਧੱਕਾ ਹੋਊ ਨੁਕਸਾਨ ਨਹੀਂ ਹੋਊ ਕਣ ਜਿੰਨਾ ਧੱਕਾ ਨਹੀਂ ਹੁੰਦਾ ਸਾਈਡ ਦੇ ਵਿੱਚ ਕਣ ਜਿੰਨਾ ਧੱਕਾ ਨਹੀਂ ਹੁੰਦਾ ਜੀ ਸਾਈਡ ਨਾਲ ਵੀ ਨਹੀਂ ਹੁੰਦਾ ਸਹੀ ਗੱਲ ਨਾ ਹੋਵੇ ਇਹਦੇ ਨਾਲ ਨਾ ਗੇਅਰ ਨਾਲ ਜਿੱਥੇ ਮਰਜ਼ੀ ਕਣ ਮਾਰ ਲੈ ਬੰਦਾ ਪੂਰੀ ਸਿਰੇ ਤੋਂ ਸਿਰੇ ਪੂਰੀ ਐਂ ਟੌਪ ਦੀ ਕੁਆਲਿਟੀ ਲਾਈ ਹੋਈ ਆਪਣੀ ਜੀ ਜੀ ਬਾਈ ਹਾਂਜੀ ਇਹ ਹੈਗਾ ਮੰਨ ਲਓ 6.25 ਫੁੱਟ ਨੰਬਰ 2 ਤੇ ਇੱਕ ਅਸੀਂ 7 ਫੁੱਟ ਰੀਪਰ ਬਣਾਉਣੇ ਆ 60 ਉਹਦੇ ਬਾਬ ਟਰੈਕਟਰ ਵਾਸਤੇ ਕਿਹੜੇ ਕਿਹੜੇ ਟਰੈਕਟਰ ਮਾਰ ਲਾ ਮੇਨ ਕਾਰਨ ਕਾਰਨ ਜੀ ਕਿਵੇਂ ਸੋਨਾ ਲਈ ਕਾ 60 ਹੋ ਗਿਆ ਹਾਂ HP ਚਾਹੀਦੇ ਟਰੈਕਟਰ ਦੀ 60 ਉਹਦੇ ਬਾਬ ਦਾ ਇਹ ਸਾਰੇ ਖਿੱਚਣੇ ਅਸੀਂ ਆ 8 ਹਾਂਜੀ ਹਾਂ 60 HP ਹੈ ਕਿਹੜਾ ਟਰੈਕਟਰ ਉਹਦੇ ਅਸੀਂ ਅੱਖਾਂ ਮੀਚ ਕੇ ਦੇਵਾਂਗੇ ਟਰੈਕਟਰ ਲੋਡ ਲੈ ਜੇ ਖਰਚੇ ਨਾ ਖੰਡਿਆਵੇ ਮੰਨ ਲਓ ਕੋਈ ਹੋਰ ਕੰਪਲੇਂਟ ਆ ਅਸੀਂ ਜ਼ਿੰਮੇਵਾਰ
ਹੁਣ ਕਹਿਣ ਦਾ ਮਤਲਬ ਪਿੰਡਾਂ 'ਚ ਵੱਡੇ ਟਰੈਕਟਰ ਹਰੇਕ ਪਿੰਡ 'ਚ ਨੇ, ਹਾਂਜੀ, ਪਰ ਰੀਪਰ ਐਡੇ ਵੱਡੇ ਨਹੀਂ ਹੈਗੇ, ਉਹ ਕਿਸੇ ਦਾ ਛੋਟਾ ਜਿਹਾ ਮੰਗਣ ਜਾਂਦੇ ਨੇ, ਉਹ ਮੰਗਣ ਦਾ ਫਾਇਦਾ ਨਹੀਂ ਬਾਈ ਜੀ। ਕਿਵੇਂ ਹੁਣ 6 ਫੁੱਟਾ ਰੀਪਰ ਹੈ, ਹਾਂਜੀ ਹਾਂਜੀ, 6 ਫੁੱਟਾ ਰੀਪਰ ਨਾਲ ਅਗਲਾ ਕਹਿ ਜਾਂਦਾ ਵੀ 6 ਫੁੱਟਾ ਰੀਪਰ, ਉਹਦਾ ਜਿਹੜਾ 16 ਦੇ ਟਾਇਰ ਨੇ ਉਹਦਾ 17 ਦੇ ਟਾਇਰ ਪੈਣ ਲੱਗੇ, ਉਹ ਟਾਇਰਾਂ ਦੇ ਵਿਚਾਲੇ ਵਿਚਾਲੇ ਰਹਿ ਜਾਂਦਾ ਹੈ। ਹੁਣ ਜ਼ਿਮੀਦਾਰ ਭਰਾ ਪਤਾ ਕੀ ਛੱਡ ਲਵੇ, ਡਿਮਾਂਡ ਕਰਦੇ ਨੇ ਵੀ ਯਾਰ ਸਾਡੇ 16 ਦੇ ਟਾਇਰ ਨੇ ਵੀਰੇ, ਸਾਰਾ ਮਾਲ ਚੱਕਣਾ ਚਾਹੀਦਾ, ਇਹ ਅਸੀਂ ਵੀਰੇ ਚੱਕਣ ਲਾਇਆ, ਇਹ ਕੰਮ ਕਰਿਆ ਜੀ। ਉਦੋਂ ਬਾਅਦ ਇਹ ਮੰਨ ਲਓ ਅਗਲਾ ਕਹਿੰਦਾ ਜੀ 7 ਫੁੱਟਾ ਰੀਪਰ ਬਣਾਇਆ, ਇਹਦੇ ਵਿੱਚ ਪਤਾ ਨਹੀਂ ਭਰੂ ਤਾਂ ਨਹੀਂ, ਮਾਲ ਤਾਂ ਨਹੀਂ ਹੁੰਦਾ, ਇਹ ਇਕੱਲਾ ਜੀ ਮੰਨ ਲਓ ਇਹ ਸਾਈਜ਼ ਵਧਾਉਣ ਨਾਲ ਨਹੀਂ 7 ਫੁੱਟਾ ਚੱਲਦਾ। ਪਹਿਲਾ ਨੰਬਰ ਤਾਂ ਇਹਦੇ ਇਹਦੀ ਕਰਚਾ ਵੱਢਣ ਦੀ ਸਪੀਡ ਹੈ 6 ਫੁੱਟੇ ਜਿੰਨੀ ਰੱਖੀ ਹੋਈ ਹੈ, ਉਦੋਂ ਬਾਅਦ ਬਾਡੀ ਇਹਦੀ ਨਾ ਸਾਡੀ 21 ਇੰਚ ਵੱਧ ਬਾਡੀ ਉੱਚੀ ਕਰੀ ਹੋਈ ਹੈ ਜੀ, ਦੇਖੋ 21 ਇੰਚ ਹੋ ਗਈ, ਹਾਂਜੀ। ਆਮ ਕੀ ਹੁੰਦਾ 18 ਇੰਚ ਬਾਡੀਆਂ ਹੁੰਦੀਆਂ ਨੇ, 18 ਇੰਚ ਬਾਡੀ ਦੇ ਆਪੇ ਮਾਲ ਫਸੂਗਾ, ਇਹ ਮੰਨ ਲਓ ਜਿਉਂ ਜਿਉਂ ਵੱਡਾ ਕਰਿਆ ਰੀਪਰ ਇਹਦੀ ਉਚਾਈ ਵੀ ਵਧਾਈ ਹੈ, ਹਾਂ, ਫਿਰ ਇਹ ਸਾਲਾ ਜਲੂਗਾ ਮੰਨ ਲਓ, ਇਹ ਵੀ ਬਿਲਕੁਲ ਬੰਦ ਲੋਡ 'ਤੇ ਚੱਲੂ, ਐਂ ਨਹੀਂ ਹੈਗਾ ਟਰੈਕਟਰ ਔਖਾ ਹੋਊਗਾ ਜੀ, ਜਿਵੇਂ ਬਿਨਾਂ ਲੋਡ ਤੋਂ ਟਰੈਕਟਰ ਚੱਲੂਗਾ ਜੀ, 60 HP ਟਰੈਕਟਰ ਚਾਹੀਦਾ ਇਹਦੇ ਬਾਅਦ, ਬਾਕੀ ਆ ਗਲਾਈ 'ਤੇ ਆ ਚੀਜ਼ ਉਮੀਦ ਦਿੱਤੀ, ਹਾਂਜੀ ਹਾਂ, ਬਾਕੀ ਇਹਦੇ ਵਿੱਚ ਸਾਫ਼ ਆ ਇੰਦਰੋਂ ਮਾਲ ਸਖਾਲਾ ਨਿਕਲਦਾ ਜੀ, ਗਰਦ ਕੱਢ ਰੱਖੀ ਯਾਰ। ਬਾਕੀ ਮੈਂ ਤੁਹਾਨੂੰ ਹੋਰ ਦੱਸਦਾ ਜੀ ਗੱਲ, ਅਗਲਾ ਕਹਿ ਜਾਂਦਾ ਅਸੀਂ 3 ਇੰਚ ਚਾਸੀ, ਮੇਰੀਆਂ ਚਾਹੇ ਪਿਛਲੀਆਂ ਵੀਡੀਓ ਦੇਖ ਲਓ, ਅੱਜ ਮੈਂ 4th ਸਾਲ ਆ ਮੈਨੂੰ ਆਹ ਚਾਸੀ ਲਾਉਂਦਾ 3 ਇੰਚ, ਇਹੀ ਲੋਕ ਹਜੇ ਹੁਣ ਲਾਉਣ ਲੱਗੇ ਨੇ, ਆਪਾਂ ਇਹ 4th ਸੀਜ਼ਨ ਹੋ ਗਿਆ ਆਪਾਂ ਨੂੰ ਆਹ ਚਾਸੀ ਲਾਉਣ, ਆਹ ਪਮੀਰੀ 5 ਸੂਤ ਵੀ ਆਪਾਂ ਨੂੰ 4th ਸਾਲ ਹੋ ਗਿਆ, ਇੱਥੋਂ ਲੈ ਕੇ 1 ਲਾਉਣੇ ਅਸੀਂ ਇਹ ਜੀ ਬਾਈ, ਮੰਨ ਲਓ ਇਹਦੇ ਵਿੱਚ ਜੋੜ ਨਹੀਂ ਪਾਉਂਦੇ ਜੀ, ਜਦੋਂ ਕਿ ਇਹਦੇ ਵਿੱਚ ਜੋੜ ਪੈ ਗਿਆ ਇੱਥੇ, ਕਿੰਨੇ ਜੋੜ ਪਾ ਲਓ, ਹਾਂ ਜਿੰਨੇ ਜੋੜ ਪਾ ਲਓ ਉੰਨੀ ਇਹ ਟੁੱਟਣ ਦਾ ਖਤਰਾ ਵੱਧ ਜਾਂਦਾ, ਅਸੀਂ ਇਹ ਨਾ ਇੱਥੋਂ ਲੈ ਕੇ ਇਹਦੇ 1 ਤੱਕ ਜੀ, ਇਹ 1-5 ਸੂਤ ਮੋਟੀ ਹੈ ਇਹ, ਆਮ ਕਿ ਇਹਦੇ ਨਾਲ ਦੀਆਂ ਲਾਉਂਦੇ ਨੇ, ਕਿਹੜੀ ਅਸੀਂ ਸਪੋਰਟ ਲਾਉਂਦੇ ਹਾਂ ਨਾ, ਇਹਦੇ ਨਾਲ ਦੀਆਂ ਭੂਰੀਆਂ ਲਾਉਂਦੇ ਨੇ, ਅਸੀਂ ਆਹ ਮੋਟੀ ਲਾਈ ਹੋਈ ਹੈ ਦੇਖੋ ਜੀ, ਉਦੋਂ ਬਾਅਦ ਜਿਹੜੀ ਥੱਲੇ ਵਾਲੀ ਆਹ ਸਪੋਰਟ ਹੈ ਇਹ ਅਸੀਂ ਬੈਂਡ ਕਰਕੇ ਲਾਉਂਦੇ ਹਾਂ, ਦੇਖੋ ਇਹ ਬੈਂਡ ਕਰਨ ਦਾ ਮਤਲਬ ਇਹਦਾ ਬੈਲਡਿੰਗ ਵੱਧ ਗਿਆ, ਇਹਦੀ ਪਾਵਰ ਵੱਧ ਗਈ, ਆਹ ਵੀ ਚਾਦਰ ਜੀ, ਜਿਹੜੀ ਆਹ ਜੀ ਚਾਦਰ ਲਾਉਣਾ ਨਾ, ਜਦੋਂ ਇਹ ਗੋਲ ਘੁੰਮਦਾ ਇਸ ਤਰ੍ਹਾਂ ਔਰ ਇਹਦੇ ਮਾਲ ਖੜ ਜਾਂਦੇ ਇੱਥੇ, ਉਹ ਮਾਲ ਨੂੰ ਨਾਲ ਘੁਮਾਈ ਜਾਂਦਾ, ਬੇਫਾਇਦਾ ਲੋੜ ਲੈਂਦਾ ਟਰੈਕਟਰ, ਇਹ ਵੀ ਆਪਾਂ 4th ਸਾਲ ਆ ਜੀ ਆਪਾਂ ਨੂੰ ਆਹ ਲਾਉਂਦੇ ਨੂੰ, ਲੋਕ ਤਾਂ ਅਜੇ ਹੁਣ ਲਾਉਣ ਲੱਗੇ ਨੇ, ਆਪਾਂ ਨੂੰ 4th ਸਾਲ ਹੋ ਗਿਆ, ਪਹਿਲਾਂ ਤਕਨੀਕ ਵਰਤਦੇ ਅਜੇ ਇੱਧਰਲੇ ਪਾਸੇ ਮਿੱਤਰਾ ਨਾਲ ਹੁੰਦੇ ਬਾਈ ਨਾਲ ਗੱਲਬਾਤ ਕਰਦੇ ਹਾਂ ਬਾਈ, ਦਿੜਬੇ 'ਚ ਮਿਲ ਸਕਦੇ ਤੁਹਾਨੂੰ, ਮੈਨੂੰ ਐਂ ਦੱਸਦੇ ਹੁਣ ਤਾਂ ਇਦੋਂ ਵੀ ਦੂਰ ਬੰਦੇ ਬੈਠੇ ਨੇ, ਕੋਈ ਭੇਜ ਦੋਗੇ ਮਾਲ ਉਹਨਾਂ ਨੇ ਬੁੱਕੀ ਕਰਤਾ, ਹਾਂਜੀ ਬਾਈ ਜੀ, ਕਿਵੇਂ ਹੁਣ ਅਗਲਾ ਘੱਟੋ ਘੱਟ 500 ਕਿਲੋਮੀਟਰ ਦੇ ਬੰਦੇ ਬੈਠੇ ਨੇ, ਸਾਨੂੰ ਕਾਲ ਆਉਂਦੀ ਹੈ, ਅਗਲੇ ਨੂੰ ਅਸੀਂ ਵੀਡੀਓ ਪਾ ਦਿੰਦੇ ਹਾਂ, ਫੋਟੋਆਂ ਪਾ ਦਿੰਦੇ ਹਾਂ, ਅਗਲੇ ਦੇ ਮਨ ਨੂੰ ਤਸੱਲੀ ਹੋ ਕੇ ਅਤੇ ਅਗਲੇ ਤੋਂ ਸਾਈ ਪਵਾ ਕੇ ਅਗਲੇ ਦੇ ਘਰ ਰੀਪਰ ਪਹੁੰਚ ਗਿਆ, ਫਿਰ ਪੇਮੈਂਟ ਲੈਂਦੇ ਹਾਂ, ਜਦੋਂ ਅਗਲੇ ਨੂੰ ਫਿੱਟ ਆ ਗਿਆ ਫਿਰ ਪੇਮੈਂਟ ਲੈਂਦੇ ਹਾਂ, ਐਂ ਨਹੀਂ ਲੈਂਦੇ ਬਿਨਾਂ ਅਗਲੇ ਤੋਂ, ਕਈ ਕਰਦੇ ਨੇ ਪਹਿਲੀ ਸਾਰੀ ਪਵਾ ਲੈਂਦੇ ਵੀ ਪਤਾ ਨਹੀਂ ਬਾਅਦ 'ਚੋਂ ਅਗਲਾ ਦੇਊ ਪਤਾ ਨਹੀਂ ਨਾ, ਅਸੀਂ ਪਹਿਲਾਂ ਰੀਪਰ ਭੇਜਦੇ ਹਾਂ ਬਾਅਦ 'ਚੋਂ ਪੇਮੈਂਟ ਲੈਂਦੇ ਹਾਂ। ਦੂਜੀ ਗੱਲ ਇਹ ਵੀ ਦੱਸਦੇ ਵੀ ਜਿਹੜਾ ਤੁਹਾਨੂੰ ਰੇਟ ਤੁਸੀਂ ਦੱਸੋਗੇ ਉਹ ਸਹੀ ਜਾਇਜ਼ ਹੀ ਦੱਸੋਗੇ ਕਿ ਘਟਾਉਣ ਵਧਾਉਣ? ਹਾਂਜੀ ਹਾਂ, ਆਪਾਂ ਰੇਟ ਜੈਨੂਅਨ ਰੱਖੇ ਹੋਏ ਜੀ, ਜੈਨੂਅਨ, ਹਾਂਜੀ, ਕਿਹੜੇ ਵੀ ਰੇਟ ਆ ਸਾਡਾ, ਮੰਨ ਲਓ 6 ਦਾ 6.25 ਦਾ 7 ਦਾ ਜੈਨੂਅਨ ਰੇਟ ਰੱਖੇ ਹੋਏ ਨੇ, ਕੁਆਲਿਟੀ ਦੇ ਹਿਸਾਬ ਨਾਲ ਰੇਟ ਰੱਖੇ ਹੋਏ ਨੇ, ਮੰਨ ਲਓ ਐਂ ਨਹੀਂ ਹੈਗਾ ਕੋਈ 50,000 ਦੀ ਚੀਜ਼ ਹੈ 70,000 ਮੰਗ ਲਿਆ। ਲੈ ਵੀ ਕਿਸਾਨ ਵੀਰੋ, ਇਹ ਮਟੀਰੀਅਲ ਲਾਉਂਦੇ ਨੇ ਪੂਰਾ ਘੈਂਟ, ਰੇਟ ਪਿੱਛੇ ਵਾਲਿਆਂ ਚੀਕਾਂ ਨਾ ਮਾਰੇ, ਕਿਉਂਕਿ ਬਾਈ ਪਹਿਲੀ ਮਾਰਜਨ 'ਤੇ ਹੀ ਕੰਮ ਕਰ ਰਹੇ ਨੇ, ਕਹਿਣ ਦਾ ਮਤਲਬ ਜਿੰਨੀ ਲੇਬਰ ਫਿਰਦੇ ਜਿੰਨਾ ਕੰਮ ਕਰਦੇ ਨੇ ਉਹ ਹਿਸਾਬ ਨਾਲ ਬਾਈਆਂ ਦੇ ਰੇਟ ਪਹਿਲੀ ਸਹੀ ਆ। ਬਾਕੀ ਆਪਾਂ ਕਿਹੜੀ ਤੁਹਾਨੂੰ ਭਵੀਰੀ ਕਹਿੰਦੇ ਆਹ ਦੇਖੋ, ਆਹ ਇੱਥੋਂ ਚੱਲ ਕੇ ਹਾਂ ਇੱਥੇ ਤੱਕ ਇਹ 5 ਸੂਤ ਆ ਜੀ, ਅਗਲਾ ਟੁਕੜਾ ਜਿਹਾ ਲਾ ਦਿੰਦਾ ਐਡਾ ਕੰਮ, ਅਸੀਂ ਸਿਰੇ ਤੋਂ ਸਿਰੇ ਲਾਉਣੇ ਆ ਖਿੱਚੀ ਹੋਏ ਬੈਂਡ, ਹਾਂਜੀ ਹਾਂ, ਉਦੋਂ ਬਾਅਦ ਆਪਣਾ ਕਰੋਸ ਲਾ ਲਓ ਜੀ, ਇਹ ਕਰੋਸ ਆ ਜੀ, ਇਹ ਮੇਨ ਚੀਜ਼ ਆ, ਮੰਨ ਲਓ ਅਗਲਾ ਕਹਿੰਦਾ ਇਹ ਪੈਪ, ਇਹ ਪੈਪ ਨਹੀਂ ਹੈਗਾ ਜੀ, ਇਹ ਮੰਨ ਲਓ ਅਜੇ ਲੋਕਾਂ ਨੂੰ ਤਾਂ ਇਹ ਪਤਾ ਹੀ ਨਹੀਂ ਹੈਗਾ ਵੀ ਇਹ ਕਰੋਸ ਕਾਹਦਾ ਹੈ, ਇਹ ਤਾਂ ਜੀ ਇੰਪੋਰਟਡ ਹੈ, ਇੰਪੋਰਟਡ ਆ, ਹਾਂਜੀ, ਇਹ ਬਾਹਰਲਾ ਕਰੋਸ ਆ ਫੋਰਨ ਦਾ, ਇਹ ਆਪਣੇ ਤਾਂ ਇਹ ਇੰਡੀਆ 'ਚ ਤਾਂ ਬਣਦਾ ਹੀ ਨਹੀਂ ਹੈਗਾ ਜੀ ਬਾਈ, ਇਹ ਤੁਸੀਂ ਨਾ ਆਮ ਤੌਰ 'ਤੇ ਜ਼ਿਮੀਦਾਰ ਭਾਈ ਹੋ ਹਨਾ, ਤੁਸੀਂ ਦੇਖਿਆ ਹੋਊਗਾ ਸੁਪਰ ਸੀਡਰ ਦੀ ਇੰਨਾ ਜੀ ਲੋੜ ਤਾਂ ਇਹ ਤਾਂ ਹੈ ਨਹੀਂਗਾ, ਸੁਪਰ ਸੀਡਰ 'ਤੇ ਸਾਰੀਆਂ ਚੀਜ਼ਾਂ ਨੂੰ ਜ਼ਿਆਦਾ ਲੋੜ ਹੈ, ਜਦੋਂ ਅਗਲਾ ਲਿਫਟ ਧਰਦਾ ਤਾਂ ਸੁਪਰ ਸੀਡਰ ਦੀ ਧੂੰਆਂ ਮਾਰਦਾ ਖੂੰਜੇ ਤੱਕ ਜਾਂਦਾ, ਉਹ ਤਾਂ ਨਹੀਂ ਅੱਜ ਤੱਕ ਇਹ ਬੈਂਡ ਹੋਇਆ, ਇਹ ਰੀਪਰ 'ਤੇ ਤਾਂ ਹੋਣੀ ਕੀ ਹੈ। ਨੰਬਰ 2 'ਤੇ ਆਪਾਂ ਇਹ ਕਿਹੜੀ ਜੋਕ ਲਾਉਣੇ ਆ, 3 ਇੰਚੀ ਚੌੜੀ ਲਾਉਣੀ,
ਮੰਨ ਲਓ 3 ਇੰਚ ਲਾਉਣ ਦਾ ਇਹ ਮਤਲਬ ਹੈ ਜੀ, ਜਦੋਂ ਇਹ ਜ਼ੋਰ ਪੈਂਦਾ ਇਹ ਸੁੱਬਲ ਉਹਨਾਂ ਮੱਟੀ ਜਾਂਦੀ ਸੀ ਪਹਿਲਾਂ ਹਲਕੀ, ਉਹ ਹਲਕੀ ਯੁੱਗ ਆ ਹੈ, ਤੁਹਾਨੂੰ ਹਲਕੀ ਵੀ ਦਿਖਾ ਦੇਣਾ, ਆਹ ਫਰਕ ਹੈ ਜੀ ਇਹਦੇ ਵਿੱਚ। ਓਕੇ ਬਾਈ ਆਹ ਹੋ ਗਿਆ ਫਰਕ। ਹਾਂਜੀ ਇਹ ਫਰਕ ਹੈ, ਇਹ 3 ਇੰਚ ਹੈ, ਇਹ 2.5 ਹੈ, ਇੰਨਾ ਅੰਤਰ ਆਈ ਇਹਦੇ ਵਿੱਚ। ਅਗਲਾ ਕਹਿੰਦਾ ਕਰੋਸ, ਕਰੋਸ ਦੇ ਵਿੱਚ ਕਿੰਨਾ ਫਰਕ ਹੁੰਦਾ ਬਈ ਰੀਪਰ ਦਾ, ਫਿਰ ਵੀ ਐਡਾ ਮਟੀਰੀਅਲ ਤਕੜਾ ਲਾਈ ਜਾਂਦੇ ਯਾਰ, ਇੱਕ ਨਾ ਹੀ ਬਣਾਉਣਾ ਪੂਰਾ ਪੰਜਾਬ 'ਚ। ਹਾਂਜੀ ਇਹ ਨਾ ਜੀ ਪੂਰੀ ਟੌਪ ਦੀ ਅਸੀਂ ਆਪਾਂ ਜੋ ਹੈਵੀ ਲਾਉਂਦੇ ਹਾਂ, ਇਹ ਆਪਣੀ ਤਿਆਰ ਕਰਾਈ ਹੋਈ ਹੈ। ਠੀਕ ਹੈ, ਜਿਹੜਾ ਇਹ ਆਪਾਂ ਬਾਹਰੋਂ ਆਉਂਦਾ ਆਪਣਾ ਮਾਲ, ਇਹ ਇੰਪੋਰਟ ਹੋ ਗਈ ਆਉਂਦਾ, ਇਹ ਉਰੇ ਇੰਡੀਆ ਦਾ ਮਾਲ ਤਾਂ ਹੈ ਨਹੀਂ ਗਾ, ਤਾਂ ਇੰਪੋਰਟਡ ਹੈ ਸਾਰਾ ਸਿਸਟਮ। ਲੈ ਸਾਰੇ ਕਰ ਸਕਦੇ, ਤੁਹਾਨੂੰ ਇਕੱਲੀ ਇਕੱਲੀ ਚੀਜ਼ ਬਾਰੇ ਨੌਲੇਜ ਦਿੱਤੀ ਕੋਈ ਵੀ ਚੀਜ਼ ਹੈ, ਕੋਈ ਵੀ ਸਾਧਨ, ਇਹੀ ਹੁਣ ਖੇਤ ਜਾ, ਜਦੋਂ ਖਰਚੇ ਵੱਧਦਾ ਬੰਦਾ ਅਗਲਾ ਇਧਰਲੇ ਹੱਥ ਮੋੜੂਗਾ, ਕਲੱਚ ਵਾਲੇ ਪਾਸੇ ਮੋੜੂਗਾ, ਜਦੋਂ ਆਪਾਂ ਨੂੰ ਇਧਰਲੇ ਪਾਸੇ ਮੋੜਨਾ, ਖੱਬੇ ਪਾਸੇ ਮੋੜਨਾ ਪੈ ਗਿਆ, ਸੱਜੇ ਪਾਸੇ ਮਤਲਬ ਬ੍ਰੇਕਾਂ ਵਾਲੇ ਪਾਸੇ, ਤਾਂ ਹੱਥ ਉੱਗਦਾ। ਹਰੇਕ ਟਰੈਕਟਰ ਆਪਣਾ ਰੀਪਰ ਜਿੰਨਾ ਮਰਜ਼ੀ ਵਾਲੇ, ਕਿਵੇਂ ਤਵੀਆਂ ਪਾਉਂਦੇ ਨੇ, ਹੈਰੋ ਪਾਉਂਦੇ ਨੇ, ਉਵੇਂ ਰੀਪਰ ਚੱਲੂ। ਹਾਂ ਆਪਣਾ ਇਹ ਸਿੱਧੇ ਘੇਰੇ ਦਾ ਰੀਪਰ ਹੈ ਜੀ। ਠੀਕ ਹੈ, ਆਮ ਕੀ ਪੁੱਠੇ ਟਰੈਕਟਰ ਮੁੜਦੇ ਨੇ, ਆਪਣਾ ਸਿੱਧਾ ਮੁੜੂ। ਉਹਦੇ ਵਿੱਚ ਕਾਰਨ ਕੀ ਹੈ, ਆਹ ਸ਼ਾਫਟ ਹੈ ਜੀ, ਜੀ ਇਹ ਨਾ ਸਾਡੀ ਐਵੇਂ ਲੱਗੀ ਹੋਈ ਹੈ। ਠੀਕ ਹੈ ਬਾਈ, ਇਹਦੇ ਉੱਪਰ ਆਹ ਗਰਾਰੀ ਲੱਗਦੀ ਹੈ, ਆਹ ਗਰਾਰੀ ਲੱਗਦੀ ਹੈ, ਇਹ ਤਾਂ ਪੀਡੀਓ ਡੋ ਬਾਗੀ। ਜਦੋਂ ਨਾ ਇਹ ਥੱਲੇ ਝੂਟਾ ਪੈਂਦਾ ਹੈ, ਐਂ ਦਾਤੀ ਨੂੰ ਝੂਟਾ ਪੈਂਦਾ ਹੈ, ਇਹ ਮੰਨ ਲਓ ਤਾਹਾਂ ਨੂੰ ਝੂਟਾ ਮਾਰਦੀ ਹੈ, ਇਹਦੇ ਉੱਪਰ ਆ ਜਾਂਦੀ ਹੈ ਪਲੇਟ। ਅੱਧੇ ਕਿਹੜੇ ਪੁੱਠੇ ਘੇਰੇ ਵਾਲੇ ਮੰਨ ਲਓ ਰੀਪਰ ਹੁੰਦੇ ਨੇ, ਉਹਨਾਂ ਦਾ ਗਰਾਰੀ ਉੱਪਰ ਹੁੰਦੀ ਹੈ, ਉਹਨੇ ਇਹਨੇ ਤਾਂ ਇਹਨੂੰ ਦਾਬ ਦੇ ਲਈ ਥੱਲੇ, ਉੱਪਰ ਪਟਣ ਨਹੀਂ ਦਊ ਪਲੇਟ। ਜਿਹੜਾ ਮੰਨ ਲਓ ਜਦੋਂ ਇਹ ਉੱਪਰ ਉਲਟੀ ਲੱਗ ਗਈ, ਉਹਦੇ ਉਰੇ ਹੁੰਦੀ ਹੈ ਨਾਲ ਦੀ ਨਾਲ ਗੇਅਰ ਦੀ ਪਲੇਟ ਮਾਰਦੀ ਹੈ, ਕਰਦਾ ਆਪਦੇ ਗੇਅਰਾਂ ਨੂੰ ਰੋਕਣ ਵਾਸਤੇ, ਉੱਪਰ ਐਂਗਲਾਂ ਦੀਆਂ ਸਪੋਰਟਾਂ ਲਾ ਬੁਰੇ ਹਾਲ ਬੰਨ ਕੇ ਰੱਖ ਲੈਂਦੇ ਵੀ ਕਿਤੇ ਟੁੱਟ ਨਾ ਜਾਵੇ, ਰੋਕ ਪਤਾ ਨਹੀਂ ਲੱਗਦਾ। ਆਪਣੇ ਰੀਪਰ ਦੇ ਉੱਪਰ, ਗੇਅਰ ਦੇ ਉੱਪਰ ਸਪੋਰਟ ਨਹੀਂ ਸੀਗੀ, ਰੋਕ ਹੀ ਚੱਕਦਾ, ਇਹਦੇ ਵਿੱਚ ਜਾਨ ਹੈ ਤਾਂ ਨਹੀਂ ਹੈਗੀ। ਨੰਬਰ 2 ਤੇ ਕਿ ਆਹ ਗਰਾਰੀਆਂ ਅਸੀਂ ਮੰਨ ਲਓ ਇਹ ਪਾਉਣੇ ਜੀ, ਆਮ ਨਾ ਆਹ ਪਾ ਦਿੰਦੇ ਪਦਲੀਆਂ, ਇਹਦੇ ਜ਼ੋਰ ਪੈ ਗਿਆ ਟੁੱਟ ਜਾਂਦੀ। ਆਪਣੇ ਇਹ ਮੋਟੇ ਦੰਦੀ ਦੀ ਗਰਾਰੀ ਹੈ, ਟੁੱਟੂ ਦੀ, ਇਹ ਡਾਇਮੰਡ ਕੰਪਨੀ ਦੀ ਗਰਾਰੀ ਹੈ ਜੀ, ਇਹ ਆਮ ਗਰਾਰੀ ਨਹੀਂ ਹੈਗੀ। ਇਹ ਮਟੀਰੀਅਲ ਛੋਟਾ ਜਿਹਾ ਵੱਡਾ ਬਈ, ਰੀਜਨਲ ਹੀ ਲਾਉਣਾ, ਰੀਜਨਲ ਰੀਜਨਲ। ਇਹ ਇੱਕ ਮੰਨ ਲਓ ਇਹ ਕਿਵੇਂ ਜੀ, ਤੂੜੀ ਵਾਲੇ ਮਸ਼ੀਨ ਦੇ ਬਲੇਡ ਨਹੀਂ ਹੁੰਦੇ, ਇੱਕ ਤਾਂ ਆਮ ਪੱਤਰੇ ਦਿੰਦੇ ਨੇ, ਇੱਕ ਸਟੈਲਕੋ ਦੇ ਅੰਦਰ ਸ਼ਾਰਪ ਦਾ ਬਲੇਡ ਬਣਦਾ ਗਾ, ਜੋ ਇਹ ਉਹ ਪੱਤਰੇ ਦੀ ਹੈ, ਸਿਰੇ ਤੋਂ ਸਿਰੇ ਜੀ ਹਾਰਡ ਹੈ, ਇਹਦੇ ਨਾਲ ਚਾਹੇ ਇੱਟ 'ਚ ਵੱਜੇ ਚਾਹੇ ਕੱਚ ਮਰਜ਼ੀ ਵੱਜੇ, ਇਹ ਸਾਡੀ ਛੁਰੀ ਟੁੱਟੂ ਦੀ। ਠੀਕ ਹੈ, ਜਿਹੜੀ ਆਮ ਪਤਲੀ, ਇਹ ਮੋਟੀ ਬਹੁਤ ਆ ਨਾ, ਇਹ ਮੋਟੀ ਦੇ ਵਿੱਚ ਮੰਨ ਲਓ ਇਹ ਪਾਵਰ ਵੱਧ ਗਈ ਇਹਦੀ। ਠੀਕ ਹੈ ਬਾਈ, ਜਿਹੜੀਆਂ ਆਮ ਪਤਲੀਆਂ ਛੁਰੀਆਂ ਹੁੰਦੀਆਂ ਨੇ, ਲਚਕ ਮਾਰਦੀਆਂ ਨੇ, ਉਹ ਜਦੋਂ ਇੱਟ ਪਟਾਏ ਤਾਂ ਟੁੱਟ ਜਾਂਦੇ ਨੇ, ਆਪਣੀ ਛੁਰੀ ਟੁੱਟੂ ਵੀ ਨਹੀਂ, ਇਹਦੇ ਨਾਲ ਚਾਹੇ ਇੱਟਾਂ ਵੱਢ ਲਓ ਚਾਹੇ ਕੁਛ ਕਰ ਲਓ। ਠੀਕ ਹੈ, ਇੱਟ ਵੱਢ ਕੇ ਸਾਈਡ 'ਤੇ ਮਰੀ, ਇੱਧਰੋਂ ਇਹਨੇ ਨਹੀਂ ਟੁੱਟਣਾ, ਹਾਂ ਇੱਧਰੋਂ ਇਹਨੇ ਨਹੀਂ ਟੁੱਟਣਾ, ਵੱਲ ਪਤਾ ਕੀ ਹੈ ਜੀ, ਇੱਟ ਤਾਂ ਪੱਤੀ ਵੀ ਵੱਢਦੂਗੀ, ਤੁਸੀਂ ਆਮ ਘਰ ਬਣਾਉਂਦੇ ਨੇ, ਮਿਸਤਰੀ ਜਿਹੜੇ ਘਰ ਖੜ੍ਹੇ ਕਰ ਦਿੰਦੇ, ਤੇਸੀ ਨਾਲ ਭੰਨੀ ਜਾਂਦੇ ਨੇ ਇੱਟਾਂ, ਇਹਦੇ ਵਾਸਤੇ ਤਾਂ ਛੋਟੀ ਜਿਹੀ ਗੱਲ ਰਹਿ ਗਈ, ਤੇਸੀ ਨਾਲ ਇੱਟਾਂ ਬਣ ਦਿੰਦੇ ਨੇ, ਇੱਟਾਂ ਬਣਨ ਨਾਲ ਇਹਦਾ ਕੀ ਹੋਜੂਗਾ, ਇਹ ਵੀ ਪੂਰੇ ਕੰਪਨੀਆਂ, ਹਾਂਜੀ ਕੰਪਨੀਆਂ, ਰੋਡਾ ਕੰਪਨੀ ਦੀ ਜੇ, ਬਹੁਤ ਤਕੜਾ ਬ੍ਰਾਂਡ ਆ ਜੀ ਇਹ, ਇਹਨਾਂ ਦਾ ਵੀ ਧਿਆਨ ਰੱਖਿਆ ਬਾਈ। ਹਾਂਜੀ ਹਾਂ, ਤੇ ਸਾਰੇ ਰੀਪਰਾਂ 'ਚ ਇਹੀ ਯੂਜ ਕਰਦੇ। ਹਾਂਜੀ ਹਾਂ, ਇਹੀ ਮੰਨ ਲਓ ਆਪਾਂ 2 ਜੋੜੇ ਦਿੰਦਾ ਜੀ ਅਗਲੇ ਜ਼ਿੰਮੀਦਾਰ ਨੂੰ, ਮੰਨ ਲਓ ਅਗਲਾ ਜਿਹੜਾ ਰੀਪਰ ਲੈ ਕੇ ਜਾਂਦਾ ਜੀ ਬਾਈ, ਹਾਂਜੀ 2 ਸੈੱਟ ਦਿੰਦੇ ਅਗਲੇ ਨੂੰ ਇਹ, ਮੁੜ ਕੇ ਨਿਸਾ ਹੈ ਵੀ ਜੀ, ਹਰੇਕ ਬਾਕੀ ਬੰਦਾ ਨਹੀਂ ਸੰਭਾਲ ਵੀ ਰੱਖਦਾ ਬਾਈ। ਹਾਂਜੀ ਹਾਂ, ਉਹ ਤਾਂ ਮੇਰੇ ਵਰਗੇ ਖੇਤਰ ਜਿਹੜਾ ਆਪਣਾ ਨਹੀਂ, ਇਹ ਰੀਪਰ ਇਹ ਇੱਕ ਆਪਣਾ ਰੀਪਰ ਇਹ ਸਬਸਿਡੀ ਪਾਸ ਹੈ ਜੀ ਬਾਈ। ਅੱਛਾ, ਦੇਖੋ ਸੀਰੀਅਲ ਨੰਬਰ ਲੱਗੇ ਪਏ ਨੇ, ਇਹ ਮੰਨ ਲਓ ਜਿਹੜੇ ਲੱਗੇ ਅਪਰੂਵਡ ਆ, ਤੁਹਾਡੀ ਸੰਸਥਾ ਅਪਰੂਵਡ ਆ ਜੀ ਆਪਣੀ ਫਰਮ ਇਹ, ਆਪਣਾ ਨਾ ਕਿਹੜਾ ਇਹ ਪਹਿਲਾ ਰੀਪਰ ਪਾਸ ਹੋਣ ਵਾਸਤੇ ਜਾਂਦਾ ਯੂਨੀਵਰਸਿਟੀ। ਠੀਕ ਹੈ, ਉਸ ਤੋਂ ਬਾਅਦ ਯੂਨੀਵਰਸਿਟੀ ਪਾਸ ਹੋ ਕੇ ਹਜੇ ਸਾਡਾ ਰੀਪਰ ਮੁੜਿਆ ਨਹੀਂ ਹੈਗਾ, ਹਜੇ ਉੱਥੇ ਹੈ ਜੀ, ਹੁਣ ਸਾਡੀ ਫਰਮ ਇਹ ਅਪਰੂਵਡ, ਸਬਸਿਡੀ ਅਪਰੂਵਡ ਹੈ। ਜੇ ਕਿਸੇ ਵੀਰ ਦਾ ਸੈਂਸ਼ਨ ਫੜ ਲਵੇ, ਆਪਦਾ ਸੈਂਸ਼ਨ ਲੈਟਰ ਲੈ ਕੇ ਆਉਣਾ, ਕਹਿਣ ਦਾ ਭਾਵ ਆ ਜਿਹੜਾ ਸਬਸਿਡੀ ਨਿਕਲਦੀ ਆ ਉਹ ਉਹਨੂੰ ਸੈਂਸ਼ਨ ਲੈਟਰ ਕਹਿੰਦੇ, ਉਹ ਲੈ ਕੇ ਆਵੇ ਛੱਡ ਲਵੇ, ਅਸੀਂ ਔਨਲਾਈਨ ਸਾਡੇ ਨਾਲ ਫੋਟੋ ਵੀ ਹੋਊਗੀ, ਮੰਨ ਲਓ ਸਾਡੇ ਪੋਰਟਲ 'ਤੇ ਹੀ ਸਾਰਾ ਕੁਛ ਔਨਲਾਈਨ ਹੋਊਗਾ ਜੀ, ਫਿਰ ਸਬਸਿਡੀ ਮਿਲੂ,
ਜੇ ਕੋਈ ਅਗਲਾ ਕਹਿੰਦੇ ਅਸੀਂ ਸਬਸਿਡੀ ਦੇ ਦਾਂਗੇ, ਐਂ ਸਬਸਿਡੀ ਨਹੀਂ ਮਿਲਦੀ। ਸਰਕਾਰ ਐਂ ਮੰਨ ਲਓ ਬੇਵਕੂਫ ਨਹੀਂ ਹੈਗੀ ਵੀ ਐਂ ਗੱਲਾਂ ਨਾਲ ਸਬਸਿਡੀ ਦੇ ਦੂ। ਸਹੀ ਆ, ਪੱਕੇ ਕੰਮ ਕਰਕੇ ਦਿੰਦੀ ਆ, ਹੁਣ ਉਹ ਗੱਲਾਂ ਨਹੀਂ ਰਹੀਆਂ ਪਹਿਲਾਂ। ਉਧਰ ਸਰਕਾਰ ਪੱਕੇ ਕੰਮ ਕਰਦੇ, ਉਧਰ ਤੁਸੀਂ ਪੱਕੇ ਤਾਂ ਉਧਰ ਅਸੀਂ ਪੱਕੇ ਕਰਨੇ ਆ ਸਰਕਾਰ ਦੇ ਹਿਸਾਬ ਨਾਲ ਅਸੀਂ ਪੱਕੇ ਕਰਨੇ ਆ। ਬਾਈ ਤੂੰ ਮਟੀਰੀਅਲ ਤੂੰ ਯੂਜ਼ ਕਰਦਾ, ਤੈਨੂੰ ਕਿਵੇਂ ਲੱਗਦਾ ਮਟੀਰੀਅਲ? ਵਧੀਆ ਜੀ ਵਧੀਆ, ਪੂਰਾ ਫੁੱਲ ਫੁੱਲ ਜੀ ਫੁੱਲ। ਕਿਸਾਨ ਵੀਰ ਲਾਂਭੇ ਤਾਂ ਨਹੀਂ ਦਿੰਦੇ? ਨਾ ਜੀ ਨਾ, ਕੋਈ ਲਾਂਭਾ ਨਹੀਂ ਦਿੰਦਾ ਜੀ ਇਹ ਤੱਕ। ਬਾਈ ਬੰਦੇ ਸਾਰੇ ਲੱਗੇ ਪੈਣੇ, ਇਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਘਾਣ ਜੇ ਮਾਰਨ ਹਟ ਜਾਓ, ਕਹਿੰਦਾ ਜੀ ਇੱਕ ਮਿੰਟ ਘਾਣ ਖੜਾ ਤਾ ਮਿੱਤਰੋ, ਕਹਿੰਦਾ ਪੰਜਾਬ ਖੜ ਜੂ, ਇਹ ਬੰਦੇ ਨੇ ਕਿਹਾ ਹੈ ਨਾ। ਗਾਹਕ ਲੜਨਗੇ ਤੁਹਾਡੇ ਕੋਲ ਕਿਸਾਨ ਆ ਕੇ, ਉੱਥੇ ਕਿਹਨੇ ਦੇਖਣਾ। ਅਤੇ ਬਈ ਹੋਰ ਕੀ ਕਹਿਣਾ ਚਾਹੁੰਦਾ ਮੇਨ ਗੱਲ, ਪਿੱਛੇ ਨੂੰ ਹੋ ਜਾ ਮਿੱਤਰ ਥੋੜ੍ਹਾ ਜਿਹਾ ਮੇਨ ਤਾਂ ਜੀ। ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿਸਾਨ ਵੀਰਾਂ ਨੂੰ, ਦੱਸ ਕੀ ਕਿਸਾਨ ਵੀਰਾਂ ਨੂੰ ਮੇਰਾ ਵੀਰੇ ਇਹ ਮੈਸੇਜ ਹੈ। ਹਾਂਜੀ, ਮੰਨ ਲਓ ਘਰੇ ਬੈਠੇ ਨਾ, ਮੰਨ ਲਓ ਅਸੀਂ ਨਾ ਰੀਪਰ ਮੰਗਾਈ ਜਾਇਆ ਕਰੋ, ਪਹਿਲਾਂ ਅਗਲੇ ਦੀ ਚੀਜ਼ ਦੇਖੋ ਵੀ ਉਹ 'ਚ ਦਮ ਹੈਗਾ। ਅਸੀਂ ਤਾਂ ਇਹ ਗੱਲ ਕਹਿੰਦੇ ਹਾਂ ਵੀ ਸਾਡੇ ਲਵੇ ਆਓ, ਚੀਜ਼ ਟੈਸਟ ਕਰੋ ਫਿਰ ਖਰੀਦੋ। ਪਰ ਫਿਰ ਵੀ ਮੰਨ ਲਓ ਜੇ ਕਈ ਵੀਰਾਂ ਨੂੰ ਸਾਡੇ ਮੰਨ ਲਓ ਜਿਹੜੀ ਅਸੀਂ ਤਸੱਲੀ ਕਰਾਉਂਦੇ ਹਾਂ, ਜਿਹੜੀ ਅਸੀਂ ਅੱਜ ਕੱਲ੍ਹ ਕਹਿਤੀ ਉਹੀ ਘਰੇ ਜਾ ਕੇ ਹੋਊਗੀ। ਇੱਕ 19-21 ਫਰਕ ਵੀ ਨਹੀਂ ਸਾਡੀ ਚੀਜ਼ 'ਚੋਂ ਕੱਢ ਸਕਦਾ, ਅਸੀਂ ਦੇਣਦਾਰ ਹਾਂ ਚੀਜ਼ ਦੇ। ਉਦੋਂ ਬਾਅਦ ਸਾਡੀ ਜ਼ਿੰਮੇਵਾਰੀ ਇੰਨੀ ਹੈ, ਜਿੱਥੇ ਮਰਜ਼ੀ ਚਾਹੇ ਇੱਟਾਂ 'ਚ ਫਸਾਲੇ ਚਾਹੇ ਖੰਭੇ 'ਚ ਫਸਾ ਕੇ ਤੋੜ ਦੇ, ਫਿਰ ਵੀ ਅਸੀਂ ਕੰਪਲੇਂਟ ਦੇਵਾਂਗੇ ਸਾਡਾ ਗੇਅਰ ਦਾ ਨੁਕਸਾਨ। ਅਸੀਂ ਤਾਂ ਕਹਿੰਦੇ ਸਾਡਾ ਗੇਅਰ ਤੋੜ ਕੇ ਲਿਆ ਬਈ। ਹਾਂ, ਐਡੀ ਜ਼ਿੰਮੇਵਾਰੀ ਵੀ ਸਾਡਾ ਗੇਅਰ ਤੋੜੋ, ਅਸੀਂ ਨਵਾਂ ਦੇਵਾਂਗੇ। ਹਾਂ, ਐਡੀ ਜ਼ਿੰਮੇਵਾਰੀ ਕੌਣ ਲੈ ਸਕਦਾ ਬਈ? ਹਾਂਜੀ ਹਾਂ, ਇਹ ਅਸੀਂ ਇੰਨੀ ਜ਼ਿੰਮੇਵਾਰੀ ਤਾਂ ਦਿੰਦੇ ਹਾਂ, ਇਹਦੇ ਵਿੱਚ ਹਰੇਕ ਮਟੀਰੀਅਲ ਹਾਈ ਕੁਆਲਿਟੀ ਦਾ ਪਾਇਆ ਹੋਇਆ। ਮੰਨ ਲਓ ਜੀ ਮੈਂ ਪੜ੍ਹੇ ਲਿਖਿਆਂ 'ਚ ਆ ਗਿਆ, ਮੰਨ ਲਓ ਮੇਰੀ ਐੱਮ ਏ ਵੀ ਕਰੀ ਹੈ, ਮੈਂ ਇਹਦੀਆਂ ਸਾਰੀਆਂ ਮੰਨ ਲਓ ਬਰੀਕੀ 'ਚ ਜਾ ਕੇ ਇਹਦੇ ਦੇਖਦਾ, ਪੜ੍ਹਦੇ ਹਾਂ, ਪਹਿਲਾਂ ਇਹਦੇ ਬਾਰੇ ਸਾਰਾ ਰਿਸਰਚ ਕਰਦਾ, ਫਿਰ ਮੈਂ ਇਹਦੀ ਚੀਜ਼ ਪਾਉਣ। ਅਗਲਾ ਕਹਿੰਦਾ ਇਹ ਉਂਗਲਾਂ ਦੇ ਦੰਦੇ ਗਿਣਨ ਵਾਲੇ ਕਹਿ ਦਿੰਦੇ ਨੇ, ਇਹ ਆਹ ਟਰੈਕਟਰ ਚੱਲੂ ਆਹ ਟਰੈਕਟਰ ਚੱਲੂ, ਪਰ ਟਰੈਕਟਰ ਵੀ ਹਰੇਕ ਨਹੀਂ ਚੱਲਦਾ, ਹਰੇਕ ਟਰੈਕਟਰ ਦੇ ਅਲੱਗ ਅਲੱਗ ਗੇਅਰ ਲਾਵਾਂਗੇ। ਮੰਨ ਲਓ ਸੁਣਨੇ ਆ ਕੇ ਕਸਟਮਰ ਨੇ ਆ ਕੇ ਸਾਨੂੰ ਗੇਅਰ ਦੱਸਣਾ ਵੀ, ਮੰਨ ਲਓ ਟਰੈਕਟਰ ਦੱਸਣਾ ਮਤਲਬ ਵੀ ਜੌਂਡੀਅਰ 'ਤੇ ਜਾਂ ਮਤਲਬ ਸਵਰਾਜ, ਹਰੇਕ 'ਤੇ ਅਲੱਗ ਅਲੱਗ ਦੰਦੇ ਪਾਉਣੇ ਪੈਂਦੇ ਨੇ ਜੀ। ਗਰਾਰੀਆਂ ਸਾਰੀਆਂ ਮੋਟੀਆਂ ਹੋਣਗੀਆਂ ਜੀ, ਦੋ ਉਂਗਲਾਂ ਵਰਗਾ ਇੱਕ ਦੰਦਾ ਹੋਊਗਾ, ਪੂਰਾ ਹੈਵੀ ਕੰਮ ਹੋਊਗਾ ਜੀ ਆਪਣਾ। ਲੈ ਵੀ ਮੈਂ ਇਹ ਕਹਿ ਸਕਦਾ ਬਈ ਵੀ ਜੇ ਕਿਸੇ ਕਿਸਾਨ ਵੀਰ ਨੇ ਪੂਰੀ ਜਾਣਕਾਰੀ ਲੈਣੀ ਆ ਰੀਪਰਾਂ ਬਾਰੇ ਤਾਂ ਇਹ ਵੀਡੀਓ ਉਹਨਾਂ ਲਈ ਸੀ। ਹਾਂਜੀ ਹਾਂ, ਇਹ ਤੋਂ ਬਾਅਦ ਤੁਸੀਂ ਧੋਖਾ ਨਹੀਂ ਖਾਂਦੇ, ਵੀਡੀਓ ਪਰ ਸ਼ੇਅਰ ਕਰਕੇ ਆਇਓ, ਦੜਬੇ ਪਹੁੰਚਿਓ ਅਤੇ ਲੋਕੇਸ਼ਨ ਮੇਨ ਕਿੱਥੇ ਹੈ ਰੋਡ 'ਤੇ? ਇਹ ਆਪਣਾ ਜੀ ਸੰਗਰੂਰ ਵਾਲੇ ਪਾਸੇ ਆਉਣੇ ਹੋ ਜੀ ਤਾਂ ਪੁਲ ਚੜ੍ਹਨ ਦੀ ਲੋੜ ਨਹੀਂ, ਪੁਲ ਚੜ੍ਹਨ ਤੋਂ ਪਹਿਲਾਂ ਹੀ ਆਪਣੀ ਵਰਕਸ਼ਾਪ ਆਉਂਦੀ ਜੀ, ਪਹਿਲਾਂ ਕੱਟ ਆਉਂਦਾ ਕਿਹੜਾ ਦੜਬੇ ਦਾ। ਹਾਂ, ਉੱਥੇ ਇੱਧਰ ਨੂੰ ਮਾਰੀ ਦੇ ਕੈਮਰਾ, ਉਹ ਪੁਲ ਚੜ੍ਹਨ ਦੀ ਲੋੜ ਨਹੀਂ ਹੈਗੀ ਅਤੇ ਇੱਧਰ ਪਹਿਲਾਂ ਹੀ ਕੱਟ ਆਉਂਦਾ ਉਰੇ, ਹੈ ਨਾ? ਹਾਂਜੀ ਹਾਂ, ਓਪੋਜਿਟ ਆਪਣੇ ਗੁਰਦੁਆਰਾ ਜੀ, ਓਪੋਜਿਟ ਗੁਰਦੁਆਰਾ ਜਗਸੀਰ ਬਿਲਖੂ ਲਿਖਿਆ ਹੋਇਆ। ਅਤੇ ਮਿੱਤਰੋ ਪਹੁੰਚ ਜਿਓ ਵੀਡੀਓ ਸ਼ੇਅਰ ਕਰਕੇ, ਧੰਨਵਾਦ ਬਾਈ ਜੀ।